ਸਤਿ ਸ਼੍ਰੀ ਅਕਾਲ ਵਿਜ਼ਨ ਪੰਜਾਬ ਟੀਵੀ ਵੇਖ ਰਹੇ ਹੋ ਤੁਸੀਂ। ਮੈਂ ਸਤਵਿੰਦਰ ਸਿੰਘ ਰੰਧਾਵਾ ਦ ਹੈਲਥ ਲਾਈਨ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਅੱਜ ਸਾਡੇ ਸਟੂਡੀਓ ਦੇ ਵਿੱਚ ਜਿਹੜੇ ਗੈਸਟ ਨੇ ਉਹ ਬਹੁਤ ਖਾਸ ਨੇ। ਖਾਸ ਇਸ ਲਈ ਵੀ ਕਹਿ ਸਕਦੇ ਹਾਂ ਕਿਉਂਕਿ ਜਦੋਂ ਬਾਹਰ ਡਾਕਟਰ ਕਹਿ ਦਿੰਦਾ ਹੈ ਕਿ ਕਿਸੇ ਮਰੀਜ਼ ਨੂੰ ਕਿ ਤੁਸੀਂ ਸੇਵਾ ਕਰ ਲਓ, ਇਸ ਮਰੀਜ਼ ਦੀ ਕਰ ਲੈ ਜਾ ਕੇ, ਫਿਰ ਉਸ ਡਾਕਟਰ ਦੇ ਕੋਲੋਂ ਮਰੀਜ਼ ਆਉਂਦੇ ਨੇ, ਨਾ ਸਿਰਫ ਇੰਡੀਆ ਤੋਂ ਬਲਕਿ ਪੂਰੇ ਦੇਸ਼ ਤੋਂ, ਪੂਰੇ ਵਿਸ਼ਵ ਤੋਂ। ਜਿਹੜੇ ਮਰੀਜ਼ ਨੇ ਜਿਹੜੇ ਠੀਕ ਨਹੀਂ ਹੋ ਪਾਉਂਦੇ ਬਾਹਰ, ਉਹ ਇਹਨਾਂ ਕੋਲ ਆਉਂਦੇ ਨੇ। ਇਹਨਾਂ ਦਾ ਪਰਿਚੈ ਕਰਾ ਦੇਣਾ। ਪਹਿਲਾਂ ਮੈਂ ਡਾਕਟਰ ਵਿਕਰਮ ਚੌਹਾਨ, MD ਕੀਤੀ ਹੋਈ ਹੈ ਆਯੁਰਵੇਦਾ ਦੇ ਵਿੱਚ। ਬਹੁਤ ਘੱਟ ਲੋਕ ਨੇ ਜੋ MD ਕਰਦੇ ਨੇ ਕਿਉਂਕਿ ਜੜੀ ਬੂਟੀਆਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ MD ਦੇ ਵਿੱਚ। ਅਤੇ ਇਹ ਉਹ ਸ਼ਖਸ ਹੈ ਜਿਸ ਦੇ ਕੋਲ ਅੱਖਾਂ ਬੰਦ ਕਰਕੇ ਮਰੀਜ਼ ਆਉਂਦੇ ਨੇ ਕਿ ਸ਼ਾਇਦ ਮੇਰੀ ਹੁਣ ਬਿਮਾਰੀ ਠੀਕ ਕਰ ਦੇਣਗੇ। ਕਈ ਮਰੀਜ਼ ਇੱਦਾਂ ਦੇ ਵੀ ਆਉਂਦੇ ਹੋਣੇ ਡਾਕਟਰ ਸਾਹਿਬ ਤੁਹਾਡੇ ਕੋਲ, ਜਿਹੜੇ ਕਹਿੰਦੇ ਹੋਣੇ ਕਿ ਰੱਬ ਮਿਲ ਗਿਆ ਸਾਨੂੰ। ਚਲੋ ਸ਼ੁਰੂਆਤ ਕਰਦੇ ਹਾਂ। ਕਹਿ ਦਈਏ ਕੋਈ ਮਰਜ਼ ਲੈ ਕੇ ਆ ਜਾਈਏ ਤੁਹਾਡੇ ਕੋਲ, ਤੁਸੀਂ ਉਸ ਮਰਜ਼ ਨੂੰ ਠੀਕ ਕਰ ਦਿੰਦੇ ਹੋ। ਇਹ ਮੈਂ ਨਹੀਂ ਕਹਿ ਰਿਹਾ, ਇਹ ਲੋਕ ਕਹਿੰਦੇ ਨੇ। ਦੇਖੋ ਜੀ, ਇਹ ਤਾਂ ਲੋਕੀ ਪਿਆਰ ਕਰਦੇ ਨੇ, ਉਹਨਾਂ ਨੇ ਐਕਸਪੀਰੀਅੰਸ ਦੇਖਿਆ, ਹੋਰ ਲੋਕਾਂ ਤੋਂ ਵੀ ਸੁਣਦੇ ਨੇ। ਕਈ ਬਹੁਤ ਕੰਪਲਿਕੇਟਿਡ ਪੇਸ਼ੈਂਟ ਆਉਂਦੇ ਨੇ ਤੇ ਰੱਬ ਦੀ ਦਇਆ ਨਾਲ ਸਭ ਠੀਕ ਹੋ ਜਾਂਦੇ ਨੇ। ਤੇ ਮਿਹਰ ਹੈ ਆਯੁਰਵੇਦ ਦੀ, ਔਰ ਲੋਕਾਂ ਦਾ ਵੀ ਵਿਸ਼ਵਾਸ ਹੈ ਤੇ ਕਾਫੀ ਫਰਕ ਪੈਂਦਾ ਹੈ। ਇਹਦੇ ਬਾਡੀ ਨੂੰ ਚਲਾਉਣ ਵਾਸਤੇ ਨਾ ਇੱਕ ਇੰਜਨ, ਜਿਵੇਂ ਕਾਰ ਦੇ ਵਿੱਚ ਇੰਜਨ ਹੁੰਦਾ, ਹਾਂਜੀ, ਬਾਡੀ ਦਾ ਵੀ ਇੰਜਨ ਹੁੰਦਾ। ਹਾਂਜੀ, ਉਹ ਇੰਜਨ ਹੁੰਦਾ ਸਾਇਲੈਂਟ ਆਰਗਨ ਵੀ ਕਹਿ ਦਿੰਦੇ ਉਹਨੂੰ ਅਸੀਂ। ਸਾਇਲੈਂਟ ਆਰਗਨ ਕਿਉਂ ਕਹਿੰਦੇ ਆ ਵੀ ਦਰਸ਼ਕਾਂ ਨੂੰ ਪਹਿਲਾਂ ਦੱਸਦਾ ਮੈਂ। ਕਿਉਂਕਿ ਭਾਵੇਂ ਕਿਡਨੀ ਦੀ ਬਿਮਾਰੀ ਹੋਵੇ ਉਸ ਦੇ ਲੱਛਣ ਸਾਹਮਣੇ ਆ ਜਾਂਦੇ ਨੇ, ਦਿਲ ਦੀ ਬਿਮਾਰੀ ਹੋਵੇ ਉਸ ਦੇ ਲੱਛਣ ਸਾਹਮਣੇ ਆ ਜਾਂਦੇ ਨੇ, ਪਰ ਇੱਕ ਲੀਵਰ ਇੱਕ ਇੱਦਾਂ ਦੀ ਚੀਜ਼ ਹੈ ਕਿ ਜਦੋਂ ਪੂਰੀ ਬਾਡੀ ਦੇ ਵਿੱਚ ਢਾਂਚਾ ਵਿਗੜ ਗਿਆ ਨਾ, ਬਾਅਦ ਪਤਾ ਲੱਗਦਾ ਕਿ ਹਾਂ ਸੱਚ ਮੁੱਚ ਠੀਕ ਗੱਲ ਹੈ। ਲੀਵਰ ਜਿਹੜਾ ਨਾ ਸਾਡੇ ਸਰੀਰ ਦਾ ਸਭ ਤੋਂ ਵੱਡਾ, ਮਤਲਬ ਜਿੱਦਾਂ ਗੱਡੀ ਦਾ ਇੰਜਨ ਤੁਸੀਂ ਕਿਹਾ ਹੈਗਾ, ਗੱਡੀ ਦਾ ਇੰਜਨ ਹੀ ਹੈਗਾ ਜੀ। ਤੇ ਇਸ ਗੱਡੀ ਦੇ ਇੰਜਨ ਦੇ ਵਿੱਚ ਸਾਰਾ ਲੋਡ ਪਿਆ ਪੂਰੇ ਸਰੀਰ ਦਾ। ਕੋਈ ਜੋ ਵੀ ਤੁਸੀਂ ਖਾਧਾ ਪੀਤਾ, ਜੋ ਵੀ ਗਿਆ, ਟੌਕਸਿਨ ਗਏ, ਦਵਾਈ ਖਾਧੀ, ਕੋਈ ਵਾਇਰਸ ਚਲਾ ਗਿਆ, ਕੋਈ ਕੈਮੀਕਲ ਚਲਾ ਗਿਆ, ਸਾਰਾ ਪਹਿਲੇ ਲੀਵਰ 'ਚ ਹੋ ਕੇ ਜਾਂਦਾ। ਲੀਵਰ ਜਿੱਦਾਂ ਇਮੀਗ੍ਰੇਸ਼ਨ ਅਫਸਰ ਹੁੰਦਾ ਨਾ, ਪਹਿਲੇ ਰੋਕ ਲੈਂਦਾ, ਜਿਹੜਾ ਵੀ ਪਲੇਨ ਤੋਂ ਉਤਰਦਾ ਉਹਨੂੰ ਰੋਕਦਾ, ਚੈੱਕ ਕਰਦਾ, ਕਾਗਜ਼ ਦਿਖਾਓ ਸਾਰੇ, ਫਿਰ ਉਹਨੂੰ ਜਾਣ ਦਿੰਦਾ। ਇੱਦਾਂ ਹੀ ਲੀਵਰ ਜਿਹੜਾ ਹੈ ਉਹ ਸਾਰਾ ਜਿਹੜਾ ਵੀ ਫੂਡ ਤੁਸੀਂ ਖਾਧਾ ਉਹਦੇ 'ਚ ਕਾਰਬੋਹਾਈਡਰੇਟ, ਫੈਟਸ, ਪ੍ਰੋਟੀਨਸ, ਵਾਇਰਸ, ਬੈਕਟੀਰੀਆ, ਡਰੱਗਸ, ਕੈਮੀਕਲਸ, ਪੈਸਟੀਸਾਈਡ, ਯੂਰੀਆ, ਅਲਕੋਹਲ, ਸਾਰੇ ਨੂੰ ਰੋਕ ਲੈਂਦਾ। ਜਿਹੜਾ ਠੀਕ ਹੈ ਉਹਨੂੰ ਭੇਜੀ ਜਾਂਦਾ। ਠੀਕ ਹੈ ਨਾ। ਉਸ ਤੋਂ ਬਾਅਦ ਹੁਣ ਜਿਹੜੀ ਗਲਤ ਚੀਜ਼ ਆ ਗਈ, ਮੰਨ ਲਓ ਕਿਸੇ ਨੇ ਤੁਸੀਂ ਕੋਈ ਦਵਾਈ ਵੀ ਖਾ ਲਈ ਹੈ, ਐਲੋਪੈਥੀ ਦੀ ਦਵਾਈ ਖਾ ਲਈ ਜਾਂ ਕੋਈ ਹੋਰ ਕੈਮੀਕਲ ਖਾ ਲਿਆ, ਉਹਨੂੰ ਰੋਕ ਕੇ ਉਹਨੂੰ ਬੈਲੈਂਸ ਕਰਨਾ, ਉਹਨੂੰ ਨਿਊਟਰਲਾਈਜ਼ ਕਰਨਾ। ਉਹ ਨਿਊਟਰਲਾਈਜ਼ ਕਰਨ ਦੇ ਚੱਕਰ ਦੇ ਵਿੱਚ ਲੀਵਰ ਦੇ ਆਪਣੇ ਸੈੱਲ ਵੀ ਡੈਮੇਜ ਹੁੰਦੇ ਨੇ ਅਗਰ ਉਹ ਕੋਈ ਗਲਤ ਚੀਜ਼ ਤੁਸੀਂ ਖਾਧੀ ਹੈ। ਜਿੱਦਾਂ ਅੱਜ ਕੱਲ੍ਹ ਫਾਸਟ ਫੂਡ ਹੋ ਗਿਆ, ਉਹਦੇ 'ਚ ਕਈ ਲੋਕੀ ਜਿਹੜਾ ਫਾਸਟ ਫੂਡ ਬਣਾਉਂਦੇ ਨੇ, ਬਣਾਉਣ ਵਾਲੇ ਨੇ, ਉਹ ਬਾਸੀ ਭੋਜਨ ਹੈ, ਉਹਦੇ 'ਚ ਹੱਥ ਨਹੀਂ ਧੋਤੇ ਮੁੰਡਿਆਂ ਨੇ, ਹੈ ਨਾ, ਆਪਣੇ ਗੰਦੇ ਨੋਹਾਂ ਵਾਲਾ ਹੀ ਉਹਨਾਂ ਨੇ ਤੁਹਾਨੂੰ ਦੇ ਦੇਣਾ। ਉਸ ਤੋਂ ਬਾਅਦ ਹੋਰ ਵੀ ਪਿਆ ਹੈ 4 ਦਿਨਾਂ ਦਾ ਫਰਿੱਜ 'ਚ ਪਿਆ ਫਾਸਟ ਫੂਡ ਤੋਂ ਇਲਾਵਾ, ਉਹਨੂੰ ਫਰਾਈਡ ਇਸ ਤਰੀਕੇ ਨਾਲ ਆਇਲਸ ਨਾਲ ਕੀਤਾ। ਉਹ ਸਾਰੇ ਆਇਲਸ ਜਿਹੜੇ ਨੇ ਲੀਵਰ ਨੇ ਰੋਕਣੇ ਨੇ। ਉਹ ਕਰਕੇ ਜਾਂ ਅਲਕੋਹਲ ਹੈ, ਲੋਕੀ ਅਲਕੋਹਲ ਬਹੁਤ ਪੀਂਦੇ ਨੇ ਔਰ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਤੇ ਉਹ ਅਲਕੋਹਲ ਨੂੰ ਵੀ ਲੀਵਰ ਨੇ ਰੋਕ ਲੈਣਾ, ਰੋਕ ਕੇ ਉਹਨੂੰ ਪ੍ਰੋਸੈਸ ਕਰਨਾ। ਬਿਲਕੁਲ ਜੀ, ਬਿਲਕੁਲ। ਡਾਕਟਰ ਸਾਹਿਬ, ਇੱਕ ਵਾਰੀ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਜਿਹੜੇ ਦਰਸ਼ਕ ਸਾਨੂੰ ਇਸ ਵੇਲੇ ਵੇਖ ਰਹੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਦਰਸ਼ਕ ਜੋ ਸਾਡਾ ਇਹ ਸ਼ੋਅ ਦੇਖ ਰਹੇ ਨੇ, ਇਸ ਸ਼ੋਅ ਦੇ ਵਿੱਚ ਇੱਕ ਮਰਜ਼ ਦੀ ਦਵਾਈ ਦੱਸੀ ਜਾਵੇਗੀ, ਨਾਲ ਇਹ ਵੀ ਦੱਸਿਆ ਜਾਵੇਗਾ ਕਿ ਕਿਸ ਤਰ੍ਹਾਂ ਅਸੀਂ ਉਸ ਨੂੰ ਠੀਕ ਕਰ ਸਕਦੇ ਹਾਂ। ਜੇਕਰ ਅਸੀਂ ਗੱਲ ਕੀਤੀ ਜਾਵੇ ਸ਼ੁਰੂਆਤ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ ਬਾਡੀ ਦਾ ਇੰਜਨ ਹੁੰਦਾ ਲੀਵਰ। ਲੀਵਰ ਨੂੰ ਲੈ ਕੇ ਇੱਕ ਸਮੱਸਿਆ ਜਿਹੜੀ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਭੱਜ ਦੌੜ ਦੀ ਜਿਹੜੀ ਇਹ ਦੁਨੀਆ, ਇਸ ਦੇ ਵਿੱਚ ਕਹਿ ਰਹੀ ਫੈਟੀ ਲੀਵਰ ਬਹੁਤ ਹੈ। ਫੈਟੀ ਲੀਵਰ ਦੇ ਮਰੀਜ਼ ਤੁਹਾਡੇ ਕੋਲ ਵੀ ਆਉਂਦੇ ਹੋਣਗੇ। ਇੱਕ ਕਾਮਨ ਬਿਮਾਰੀ ਅੱਜ ਕੱਲ੍ਹ ਤਾਂ ਕਿ ਫੈਟੀ ਲੀਵਰ ਹੈਗਾ। ਸੋ ਫੈਟੀ ਲੀਵਰ ਤੋਂ ਸ਼ੁਰੂਆਤ ਕਰਦੇ ਹਾਂ। ਉਸ ਤੋਂ ਬਾਅਦ ਸ਼ਰਾਬ ਦੀ ਗੱਲ ਕੀਤੀ ਹੈ ਤੁਸੀਂ, ਉਸ ਦੇ ਉੱਤੇ ਵੀ ਚਰਚਾ ਕਰਾਂਗੇ ਕਿਸ ਤਰ੍ਹਾਂ ਇਹ ਸਾਡੇ ਸਰੀਰ ਨੂੰ ਡੈਮੇਜ ਕਰਦੀ ਹੈ। ਪਹਿਲਾਂ ਫੈਟੀ ਲੀਵਰ ਦੀ ਗੱਲ ਕਰ ਲੈਂਦੇ ਹਾਂ। ਦੇਖੋ ਜੀ, ਜਦੋਂ ਲੀਵਰ ਜਿਹੜਾ ਹੈਗਾ ਨਾ, ਜਦੋਂ ਕੁਛ ਸਾਡੀ ਬੋਡੀ ਜਿਹੜੀ ਸਰੀਰ ਹੈ ਉਹ ਕੈਲਰੀਜ਼ ਨੂੰ ਬਰਨ ਨਹੀਂ ਕਰ ਪਾਉਂਦਾ। ਅਸੀਂ ਮੰਨ ਲਓ ਐਕਸਰਸਾਈਜ਼ ਨਹੀਂ ਕਰਦੇ, ਐਕਸਰਸਾਈਜ਼ ਕਰਦੇ ਨਹੀਂ ਮਤਲਬ ਕਿ ਖਰਚਾ ਘੱਟ ਹੈ ਜੀ, ਹੈ ਨਾ, ਔਰ ਆਮਦਨ ਜ਼ਿਆਦਾ ਹੈ ਜੀ, ਤੇ ਅਸੀਂ ਜਮ੍ਹਾਂ ਕਰੀ ਜਾਂਦੇ ਹਾਂ। ਅਸੀਂ ਫਾਸਟ ਫੂਡ ਖਾ ਲਿਆ, ਰੋਟੀਆਂ ਖਾ ਲਈਆਂ, ਹੈ ਨਾ, ਰਾਜਮਾ ਚਾਵਲ ਖਾ ਲਏ, ਔਰ ਉਸ ਤੋਂ ਬਾਅਦ ਸੋ ਗਏ। ਕੋਈ ਟੀਵੀ ਦੇਖ ਲਿਆ, ਫਿਰ ਕੋਈ ਦੁੱਧ ਪੀ ਲਿਆ, ਤਾਂ ਕੋਈ ਪਨੀਰ ਖਾ ਲਿਆ ਜਾਂ ਕੋਕਾ ਕੋਲਾ ਪੀ ਲਿਆ, ਉਸ ਤੋਂ ਬਾਅਦ ਫਿਰ ਸੋ ਗਏ। ਕੋਈ ਐਕਸਰਸਾਈਜ਼ ਨਹੀਂ, ਫਿਰ ਨਾਲ ਸ਼ਰਾਬ ਵੀ ਪੀ ਲੈਂਦੇ ਨੇ ਕਈ, ਹੈ ਨਾ। ਤਾਂ ਉਹ ਖਾਣ ਪੀਣ ਦੇ ਕਰਕੇ ਕੀ ਹੁੰਦਾ, ਕੈਲਰੀਜ਼ ਟੂ ਮੱਚ ਹੋ ਜਾਂਦੇ ਨੇ, ਜ਼ਿਆਦਾ ਫੂਡ ਆ ਗਿਆ, ਜ਼ਿਆਦਾ ਐਕਸੈਸ ਹੋ ਗਿਆ, ਖਰਚਾ ਹੋਇਆ ਨਹੀਂ, ਉਹ ਜਮ੍ਹਾਂ ਹੋ ਗਿਆ। ਹੁਣ ਜਮ੍ਹਾਂ ਕਿੱਥੇ ਹੋਏਗਾ? ਜਮ੍ਹਾਂ ਉਹ ਬੋਡੀ ਜ਼ੋਰ ਲਾ ਕੇ ਲੀਵਰ ਜਿਹੜਾ ਉਹਨੂੰ ਕਨਵਰਟ ਕਰੇਗਾ ਫੈਟ 'ਚ। ਹੁਣ ਫੈਟ ਕਿੱਥੇ ਸਟੋਰ ਕਰੇਗਾ?
ਉਹ ਆਦੇ ਆਪਣੇ ਅੰਦਰ ਹੀ ਪਹਿਲਾਂ ਤਾਂ ਉਹ ਢਿੱਡ ਤੇ ਸਟੋਰ ਕਰੇਗਾ, ਬੈਕ ਤੇ ਸਟੋਰ ਕਰੇਗਾ, ਹਨਾ। ਉਹ ਪਰ ਜਦੋਂ ਉੱਥੇ ਵੀ ਸਟੋਰ ਮੁੱਕ ਗਿਆ, ਉਹ ਫਿਰ ਲੀਵਰ ਜਿਹੜਾ ਆਪਣੇ ਫੈਟ ਆਪਣੇ ਉੱਤੇ ਲੈ ਲੈਂਦਾ। ਕਹਿੰਦੇ ਅੱਜ ਕੱਲ ਸ਼ਰਾਬ ਦਾ ਰੁਝਾਨ ਬਹੁਤ ਹੈ, ਹਾਂਜੀ। ਨੌਜਵਾਨਾਂ ਦੇ ਵਿੱਚ ਗੱਲ ਕਰ ਲਈ, ਉਹਨਾਂ ਦੇ ਵਿੱਚ ਵੀ ਰੁਝਾਨ ਬਹੁਤ ਜ਼ਿਆਦਾ ਸ਼ਰਾਬ ਦਾ ਵੇਖਣ ਨੂੰ ਮਿਲ ਜਾਂਦਾ। ਸ਼ਰਾਬ ਕਿਸ ਤਰ੍ਹਾਂ ਇਨਫੈਕਟ ਕਰਦੀ ਹੈ ਸਾਡੀ ਬਾਡੀ ਨੂੰ? ਪਹਿਲਾਂ ਲੀਵਰ ਦੀ ਗੱਲ ਕਰਦੇ ਹਾਂ। ਲੀਵਰ ਦੇ ਵਿੱਚ ਤੁਸੀਂ ਆਖਿਆ ਕਿ ਸਭ ਤੋਂ ਪਹਿਲਾਂ ਜਿਹੜੀ ਚੀਜ਼ ਹੈ ਸ਼ਰਾਬ ਨੂੰ ਲੀਵਰ ਰੋਕਦਾ। ਬਿਲਕੁਲ ਠੀਕ ਹੈ। ਉਹ ਕਿਸ ਤਰ੍ਹਾਂ ਇਫੈਕਟ ਕਰਦੀ ਹੈ? ਕੋਈ ਵੀ ਕੈਮੀਕਲ ਜਾਂ ਐਲੋਪੈਥੀ ਦਵਾਈ ਹੈ ਜਾਂ ਕੋਈ ਪੈਸਟੀਸਾਈਡ, ਯੂਰੀਆ ਜਾਂ ਸ਼ਰਾਬ ਹੈ, ਸ਼ਰਾਬ ਜਿੱਦਾਂ ਹੀ ਬੋਡੀ 'ਚ ਜਾਏਗੀ, ਸ਼ਰਾਬ ਇੱਕ ਐਸਾ ਕੈਮੀਕਲ ਹੈ, ਇਥਨੋਲ ਕਹਿੰਦੇ ਨੇ, ਉਹ ਗਰਮੀ ਨਾਲ ਭਰਿਆ ਹੈ ਜੀ, ਗਰਮ ਚੀਜ਼ ਹੈ ਹਨਾ। ਉਹਨੇ ਜਾ ਕੇ ਸਰੀਰ 'ਚ ਗਰਮੀ ਪੈਦਾ ਕਰਨੀ ਹੈ। ਜਿੱਦਾਂ ਅਸੀਂ ਕੋਈ ਠੰਡੀ ਚੀਜ਼ ਖਾਂਦੇ ਹਾਂ, ਸਰੀਰ 'ਚ ਠੰਡਕ ਪੈਂਦੀ ਹੈ, ਏਦਾਂ ਹੀ ਸ਼ਰਾਬ ਪੀਵਾਂਗੇ, ਸਰੀਰ 'ਚ ਗਰਮੀ ਆਏਗੀ। ਉਹ ਗਰਮੀ ਜਾ ਕੇ ਇੱਕ ਤਰ੍ਹਾਂ ਦਾ ਤੇਜ਼ਾਬ ਹੈ, ਉਹ ਜਾ ਕੇ ਉਹਨੇ ਸਾੜਨਾ ਅੰਦਰ। ਪਹਿਲਾਂ ਤਾਂ ਇੱਥੋਂ ਸਾੜਨਾ ਸ਼ੁਰੂ ਕਰ ਦਿੰਦੀ ਹੈ, ਬਿਲਕੁਲ ਹਨਾ। ਕਹਿੰਦੇ ਨਾ ਐਸਿਡਿਟੀ ਹੋ ਗਈ, ਐਸੀ ਪਹਿਲਾਂ ਤਾਂ ਇੱਥੋਂ ਦੀ ਲਾਈਨ ਸਾਰੀ ਸਾੜ ਦਿੰਦੀ ਹੈ। ਫਿਰ ਉਸ ਤੋਂ ਬਾਅਦ ਉਹ ਲੀਵਰ 'ਚ ਜਾਂਦੀ ਹੈ। ਲੀਵਰ ਦੇ ਸੈੱਲ ਉਹਨੂੰ ਨਿਊਟਰਲ ਕਰਨ ਦੇ ਚੱਕਰ ਦੇ ਵਿੱਚ ਉਹ ਆਪ ਵੀ ਉਹਦੇ ਨਾਲ ਮਰਦੇ ਨੇ, ਘੁਲਦੇ ਨੇ, ਅੱਧੇ ਤਾਂ ਮਰ ਜਾਂਦੇ ਨੇ। ਫਿਰ ਉਹਨੂੰ ਬੈਲੈਂਸ ਕਰਦੇ, ਹੋਰ ਆ ਜਾਂਦੀ ਸ਼ਰਾਬ, ਫਿਰ ਹੋਰ ਮਰਦੇ ਨੇ, ਫਿਰ ਹੋਰ ਆ ਜਾਂਦੀ ਹੈ, ਤੇ ਫਿਰ ਹੱਥ ਖੜੇ ਕਰ ਦਿੰਦੇ ਨੇ, ਹਨਾ। ਤੇ ਉਹ ਲੀਵਰ ਜਿਹੜਾ ਨਾ ਪਹਿਲੇ ਨੰਬਰ ਤੇ ਫੈਟੀ ਹੋਣਾ ਸ਼ੁਰੂ ਹੁੰਦਾ ਹੈ। ਫਿਰ ਫੈਟੀ ਗ੍ਰੇਡ 1, ਗ੍ਰੇਡ 2, ਫਿਰ ਤਾਂ ਵੀ ਲੋਕੀ ਨਹੀਂ ਛੱਡਦੇ। ਫਿਰ ਗ੍ਰੇਡ 3 ਉਹ ਸ਼ੇਖੀਆਂ ਮਾਰਦੇ ਨੇ, ਮੈਂ ਤਾਂ ਜਿੰਨੇ ਪੈਗ ਲਾ ਲਏ, ਮੈਂ ਤਾਂ ਦਾਰੂ ਦੀ ਬੋਤਲ ਖਤਮ ਕਰਤੀ, ਹਨਾ। ਕੰਪੀਟੀਸ਼ਨ ਚਲਾ ਲੈਂਦੇ ਨੇ ਮੁੰਡੇ ਖਾਸ ਕਰਕੇ। ਬਾਅਦ ਚੋਂ ਸਾਡੇ ਕੋਲ ਆਉਂਦੇ ਨੇ, ਕੰਨਾਂ ਨੂੰ ਹੱਥ ਲਾ ਲੈਂਦੇ ਨੇ, ਡਾਕਟਰ ਸਾਹਿਬ ਸਾਨੂੰ ਬਚਾ ਲਓ ਵੀ ਸਾਡਾ ਲੀਵਰ ਸਿਰੋਸਿਸ ਹੋ ਗਿਆ। ਹੁਣ ਫੈਟੀ ਲੀਵਰ ਤਾਂ ਕੀ ਹੈ, ਮਤਲਬ ਫਿਰ ਉਹ ਸਿੰਪਟਮ ਕੋਈ ਨਹੀਂ ਆਉਂਦੇ। ਸ਼ੁਰੂ 'ਚ ਫੈਟੀ ਲੀਵਰ ਗ੍ਰੇਡ 1, 2 ਤੇ ਕੋਈ ਪ੍ਰੋਬਲਮ ਨਹੀਂ ਆਉਂਦੀ, ਬਸ ਥਕਾਵਟ ਰਹਿੰਦੀ ਹੈ। ਪੇਸ਼ੈਂਟ ਕਹਿੰਦਾ ਮੈਨੂੰ ਜੀ ਥਕਾਵਟ ਲੱਗਦੀ ਹੈ, ਐਨਰਜੀ ਲੈਵਲ ਘਟ ਜਾਂਦਾ, ਹਨਾ, ਔਰ ਭੁੱਖ ਨਹੀਂ ਲੱਗਦੀ। ਇਹ ਚੀਜ਼ ਸਿੰਪਟਮ ਆਉਣ ਲੱਗ ਜਾਣ ਤਾਂ ਫੈਟੀ ਲੀਵਰ ਹੋਣਾ ਸ਼ੁਰੂ ਹੋ ਗਿਆ। ਲੀਵਰ ਸਿਰੋਸਿਸ ਦੇ ਵਿੱਚ ਤਾਂ ਲੀਵਰ ਟ੍ਰਾਂਸਪਲਾਂਟ ਤੱਕ ਦੀ ਗੱਲ ਆ ਜਾਂਦੀ ਹੈ। ਤੁਹਾਡੇ ਕੋਲ ਆਏ ਨੇ ਇਦਾਂ ਦੇ ਪੇਸ਼ੈਂਟਸ? ਮੇਰੇ ਕੋਲ ਬਹੁਤ ਆਉਂਦੇ ਨੇ, ਡੇਲੀ ਆਉਂਦੇ ਨੇ। ਲੀਵਰ ਸਿਰੋਸਿਸ ਕੀ ਹੁੰਦਾ ਹੈ ਕਿ ਲੀਵਰ ਪੂਰਾ ਜਵਾਬ ਦੇ ਦਿੰਦਾ, ਉਹ ਪੂਰਾ ਫੈਟੀ ਲੀਵਰ 3, 4 ਤੋਂ ਬਾਅਦ ਜਿਹੜਾ ਲੀਵਰ ਫੇਲ ਹੋ ਜਾਂਦਾ। ਉਹਦੇ 'ਚ ਕੀ ਹੁੰਦਾ, ਫਿਰ ਉਹ ਬਲੱਡ 'ਚ ਪ੍ਰੋਟੀਨ ਲੈਵਲ ਘਟ ਜਾਂਦਾ, ਐਲਬੂਮਿਨ ਲੈਵਲ ਘਟ ਜਾਂਦਾ, ਹਨਾ। ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਕਈ ਲੋਕਾਂ ਦੇ ਪਾਣੀ ਭਰਿਆ ਹੁੰਦਾ, ਉਹਨਾਂ ਦਾ ਪਾਣੀ ਕਢਾਉਂਦੇ ਨੇ, ਤਾਂ ਉਹ ਪਾਣੀ ਕਢਾਉਣ ਵਾਲੀ ਨੌਬਤ ਆ ਜਾਂਦੀ ਹੈ। ਉਹ ਪਾਣੀ ਕਢਾਉਣਾ ਇੱਕ ਟੈਂਪਰੇਰੀ ਸੋਲੂਸ਼ਨ ਹੈ ਕਿ ਜ਼ਿਆਦਾ ਭਰ ਗਿਆ ਤਾਂ ਕੱਢ ਦਿਓ। ਜਿੱਦਾਂ ਮੰਨ ਲਓ ਕਮਰਾ ਹੈਗਾ, ਇੱਥੇ ਪਾਣੀ, ਗੰਦਾ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਗਿਆ, ਹੁਣ ਉਹਦਾ ਇਲਾਜ ਇਹ ਤਾਂ ਨਹੀਂ ਹੈਗਾ ਕਿ ਉਹਦਾ ਪਾਣੀ ਕੱਢ ਦਿਓ, ਪਰਮਾਨੈਂਟ ਇਲਾਜ ਨਹੀਂ ਹੈਗਾ, ਪਰ ਟੈਂਪਰੇਰੀ ਤੌਰ ਤੇ ਉਹਦਾ ਪਾਣੀ ਕੱਢਣਾ ਚਾਹੀਦਾ ਹੈ। ਪਾਣੀ ਕੱਢ ਦਿਓ, ਪਰ ਉਹ ਬੰਨਾ ਬੰਦ ਹੋ ਜਾਏ, ਉਹਦਾ ਕੋਈ ਸਿਸਟਮ ਨਹੀਂ ਹੈਗਾ। ਉਹਦੇ ਲਈ ਲੋਕੀ ਡਾਕਟਰ ਕਹਿੰਦੇ ਨੇ ਵੀ ਟ੍ਰਾਂਸਪਲਾਂਟ ਕਰਾਉਣਾ ਪਊਗਾ, ਹਨਾ। ਤੇ ਐਲਬੂਮਿਨ ਲੈਵਲ ਚੜਾਈ ਜਾਂਦੇ ਨੇ, ਉਧਰੋਂ ਪਾਣੀ ਕੱਢੀ ਜਾਂਦੇ। ਐਲਬੂਮਿਨ ਜਿਹੜਾ ਹੁੰਦਾ ਉਹਦੇ ਨਾਲ ਥੋੜਾ ਬਹੁਤ ਇੱਕ ਕਾਈਂਡ ਆਫ ਜਿਹਨੂੰ ਕਹਿੰਦੇ ਨਾ ਸੀਲ ਲੱਗਣੀ, ਜਿਹੜਾ ਪਾਣੀ ਜਿੱਥੋਂ ਆ ਰਿਹਾ, ਤਾਂ ਐਲਬੂਮਿਨ ਦੇ ਨਾਲ ਥੋੜਾ ਪਾਣੀ ਬੰਨਾ ਘਟ ਜਾਂਦਾ। ਪਰ ਉਹ ਫਿਰ ਕਿੰਨਾ ਕੁ ਐਲਬੂਮਿਨ ਚੜਾਏ, ਤੇ ਇਸ ਲਈ ਉਹ ਪੇਸ਼ੈਂਟ ਜਿਹੜਾ ਉਹਨੂੰ ਕਹਿ ਦਿੰਦੇ ਨੇ ਵੀ ਤੁਸੀਂ ਹੁਣ ਟ੍ਰਾਂਸਪਲਾਂਟ ਕਰਾ ਲਓ। ਹੁਣ ਟ੍ਰਾਂਸਪਲਾਂਟ ਕਰਾਉਣਾ ਕੋਈ ਸੌਖਾ ਕੰਮ ਨਹੀਂ, ਉਹਦੇ ਲਈ ਖਰਚਾ ਵੀ ਬੜਾ ਹੈ, ਔਰ ਉਹਦੇ ਲਈ ਦਵਾਈਆਂ ਵੀ ਬਹੁਤ ਖਾਣੀਆਂ ਪੈਂਦੀਆਂ ਨੇ ਟ੍ਰਾਂਸਪਲਾਂਟ ਤੋਂ ਬਾਅਦ। ਤੇ ਸਾਡੇ ਆਯੁਰਵੈਦਿਕ ਦੇ ਵਿੱਚ ਕਾਫੀ ਜੜੀ ਬੂਟੀਆਂ ਨੇ ਜਿਹੜੀਆਂ ਕਿ ਇਹ ਸਾਰੇ ਪ੍ਰੋਬਲਮ ਨੂੰ ਹੱਲ ਕੱਢ ਸਕਦੀਆਂ ਨੇ, ਅਗਰ ਇਹਦਾ ਟਾਈਮਲੀ ਸੋਲੂਸ਼ਨ ਕੱਢਿਆ ਜਾਵੇ। ਸੋ ਜੇ ਤੁਹਾਡੇ ਕੋਲ ਕੋਈ ਲੀਵਰ ਦਾ ਪੇਸ਼ੈਂਟ ਆਉਂਦਾ, ਉਹ ਕਹਿੰਦਾ ਕਿ ਲੀਵਰ ਸਾਇਰੋਸਿਸ ਹੈ, ਹਾਂਜੀ, ਖਤਮ ਹੋ ਚੁੱਕਿਆ ਲੀਵਰ, ਹਾਂਜੀ, ਤਾਂ ਆਯੁਰਵੇਦ ਦੇ ਵਿੱਚ ਕੀ ਇਦਾਂ ਦੀ ਜੜੀ ਬੂਟੀਆਂ, ਪਲੈਨਟ ਆਯੁਰਵੇਦ ਤੁਸੀਂ ਚਲਾਉਂਦੇ ਹੋ, ਉਸ ਦੇ ਵਿੱਚ ਤੁਸੀਂ ਪਹਿਲੀ ਸਲਾਹ ਕੀ ਦਿੰਦੇ ਹੋ, ਪਹਿਲੀ ਦਵਾਈ ਕਿਹੜੀ ਦਿੰਦੇ ਹੋ, ਕੀ ਤੁਹਾਡੇ ਕੋਲ ਦਵਾਈ ਹੈਗੀ ਹੈ? ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ। ਤੇ ਨਾਲ ਹੀ ਦਰਸ਼ਕਾਂ ਨੂੰ ਇਹ ਵੀ ਗੱਲ ਆਖਣਾ ਚਾਹੁੰਦਾ ਮੈਂ ਕਿ ਜੇਕਰ ਆਯੁਰਵੇਦ ਦੇ ਵਿੱਚ ਇਲਾਜ ਹੈ, ਇਸ ਦਾ ਮਤਲਬ ਇਹ ਨਹੀਂ ਕਿ ਸ਼ਰਾਬ ਪੀਣਾ ਰੈਗੂਲਰ ਰੱਖੋ, ਕਿ ਬਾਅਦ ਦੇ ਵਿੱਚ ਅਸੀਂ ਡਾਕਟਰ ਵਿਕਰਮ ਚੌਹਾਨ ਜੀ ਕੋਲ ਚੱਲ ਜਾਾਂਗੇ, ਉਧਰੋਂ ਠੀਕ ਹੋ ਕੇ ਆ ਜਾਾਂਗੇ। ਉਹ ਵੀ ਦੱਸ ਦਿਓ। ਬਿਲਕੁਲ ਠੀਕ ਦੱਸਿਆ ਤੁਸੀਂ। ਮੇਰੇ ਇੱਕ ਪੇਸ਼ੈਂਟ ਨੇ ਮੈਨੂੰ ਦੱਸਿਆ, ਉਹ ਵੀ ਲੀਵਰ ਦਾ ਸੀਗਾ, ਕਹਿੰਦਾ ਡਾਕਟਰ ਸਾਹਿਬ ਇੱਕ ਬਾਹਰ ਤੁਹਾਡੇ ਨਾ ਕਲੀਨਿਕ 'ਚ ਪੇਸ਼ੈਂਟ ਬੈਠਾ ਹੈ ਲੀਵਰ ਸਿਰੋਸਿਸ ਦਾ, ਉਹ ਠੀਕ ਹੋ ਗਿਆ। ਉਹ ਮੈਨੂੰ ਦੱਸ ਰਿਹਾ ਸੀ, ਮੈਂ ਪਹਿਲੀ ਵਾਰੀ ਆਇਆ, ਤੇ ਮੈਨੂੰ ਉਹ ਕਹਿੰਦਾ ਕਿ ਮੈਂ ਤਾਂ ਹੁਣ ਪੈਗ ਲਾਣੇ ਸ਼ੁਰੂ ਕਰਤੇ ਆ, ਮੈਂ ਤਾਂ ਠੀਕ ਹੋ ਗਿਆ। ਮੈਂ ਬਿਲਕੁਲ ਐਡਵਾਈਸ ਨਹੀਂ ਕਰਦਾ। ਮੈਂ ਇਹੀ ਕਹਿੰਦਾ ਵੀ ਮੈਂ ਜਿੰਨੀ ਹੱਦ ਤੱਕ ਕੋਸ਼ਿਸ਼ ਕਰਕੇ ਬੜੀ ਮੁਸ਼ਕਿਲ ਨਾਲ ਤੁਹਾਡਾ ਲੀਵਰ ਜੇ ਠੀਕ ਕਰਦਾ, ਤੇ ਤੁਸੀਂ ਸ਼ਰਾਬ ਨਹੀਂ ਪੀਣੀ, ਗਲਤੀ ਨਾਲ ਵੀ ਭੁੱਲ ਕੇ। ਜਦੋਂ ਤੁਸੀਂ ਸਮਝ ਲਓ ਕਿ ਤੁਸੀਂ 40-50 ਸਾਲ ਤੱਕ ਜਿੰਨਾ ਆਪਣਾ ਲੀਵਰ ਸਾੜਨਾ ਸੀ ਸਾੜ ਲਿਆ, ਹੁਣ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਸੀ ਖਰਾਬ ਕਰਨੀ ਕਰ ਲਈ, ਆਪਣੀ ਇੰਜੋਏ ਕਰਨੀ ਸੀ, ਖਰਾਬ ਕਰਨੀ ਸੀ ਇੰਜੋਏ ਕਰਨੀ ਸੀ, ਤੁਸੀਂ ਇੰਜੋਏ ਕਰ ਲਈ। ਹੁਣ ਆਪਣੇ ਬੀਵੀ ਬੱਚਿਆਂ ਵਾਸਤੇ ਲਾਈਫ ਜੀਓ ਅਗਲੀ, ਤੇ ਆਪਣਾ ਲੀਵਰ ਦਾ ਧਿਆਨ ਰੱਖੋ। ਔਰ ਦੇਸੀ ਦਵਾਈਆਂ ਜਿਹੜੀਆਂ ਨੇ ਉਹ ਲੀਵਰ ਨੂੰ ਠੀਕ ਕਰਨ 'ਚ ਮਦਦ ਕਰਦੀਆਂ ਨੇ, ਤੇ ਉਹ ਪੇਸ਼ੈਂਟ ਆਉਂਦੇ ਨੇ ਮੇਰੇ ਕੋਲ, ਠੀਕ ਵੀ ਹੁੰਦੇ ਨੇ। ਤੇ ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਮੈਂ ਇੱਕ ਵਾਰੀ ਠੀਕ ਕਰਾਂਗਾ, 2 ਵਾਰੀ ਨਹੀਂ।
ਜੇ ਤੂੰ ਦੁਬਾਰਾ ਸ਼ਰਾਬ ਪੀਤੀ ਫਿਰ ਮੇਰੇ ਹੱਥ ਖੜੇ ਨੇ। ਅੱਛਾ ਜੀ, ਤੁਸੀਂ ਪਹਿਲਾਂ ਵਾਰਨ ਪਹਿਲਾਂ ਮੈਂ ਵਾਰਨ ਕਰ ਦਿੰਦਾ। ਉਹ ਕਰਨਾ ਵੀ ਚਾਹੀਦਾ ਹੈ, ਬੜਾ ਜ਼ਿੰਮੇਵਾਰੀ ਵਾਲਾ ਕੰਮ ਹੈ। ਅਸੀਂ ਪੇਸ਼ੈਂਟ ਨੂੰ ਕਹਿ ਦਈਏ ਕਿ ਨਹੀਂ ਅਸੀਂ ਠੀਕ ਕਰ ਦਾਂਗੇ ਔਰ ਉਹ ਪੇਸ਼ੈਂਟ ਜਿਹੜਾ ਸ਼ਰਾਬ ਪੀਂਦਾ ਰਹੇ ਤੇ ਫਿਰ ਤਾਂ ਗਲਤ ਗੱਲ ਹੈ ਨਾ। ਪੇਸ਼ੈਂਟ ਦੀ ਵੀ ਕਮਿਟਮੈਂਟ ਚਾਹੀਦੀ ਸਾਨੂੰ। ਹੁਣ ਮੈਂ ਜੜੀ ਬੂਟੀ ਦੀ ਗੱਲ ਕਰ ਰਿਹਾ ਸੀਗਾ, ਤੁਹਾਡੇ ਕੋਲ ਕਿਹੜੀ ਜੜੀ ਬੂਟੀ ਹੈ ਜਿਹੜੀ ਤੁਸੀਂ ਐ ਦਰੁਸਤ ਕਰ ਦਿੰਦੇ ਹੋ ਸਰੀਰ? ਦੇਖੋ, ਪਰਮਾਤਮਾ ਨੇ ਬੜਾ ਕੁਝ ਦਿੱਤਾ ਹੈ। ਆਯੁਰਵੇਦ ਦਾ ਗਿਆਨ ਪੂਰੇ ਪਲੈਨਟ ਤੇ ਖੁੱਲਾ ਖਜ਼ਾਨਾ ਛੱਡਿਆ ਹੈ, ਤਾਂ ਹੀ ਮੈਂ ਇਹਦਾ ਨਾਮ ਪਲੈਨਟ ਆਯੁਰਵੇਦਾ ਰੱਖਿਆ ਜੀ। ਇਹ ਆਯੁਰਵੇਦ ਦਾ ਗਿਆਨ ਜਿਹੜਾ ਸਾਡਾ ਪ੍ਰਾਚੀਨ ਜਿਹੜੀ ਹੈ ਪद्धਤੀ, ਇਹ ਸਿਰਫ ਇੰਡੀਆ ਵਾਸਤੇ ਨਹੀਂ ਹੈਗੀ, ਪੂਰੇ ਪਲੈਨਟ ਵਾਸਤੇ ਹੈਗੀ। ਇਸ ਲਈ ਮੈਂ ਅੱਜ ਤੋਂ 22 ਸਾਲ ਪਹਿਲਾਂ planetayurveda.com ਸ਼ੁਰੂ ਕੀਤੀ ਸੀ। ਉਸ ਟਾਈਮ .com ਦਾ ਇੰਨਾ ਜ਼ਿਆਦਾ ਨਹੀਂ ਸੀ ਪ੍ਰਚਲਨ, ਤੇ ਉਸ ਟਾਈਮ ਦੀ ਮੇਰੀ ਵੈਬਸਾਈਟ ਚੱਲ ਰਹੀ ਹੈ ਤੇ ਹੁਣ ਪੂਰੇ ਵਰਲਡ 'ਚ ਸਾਡੇ ਪ੍ਰੋਡਕਟਸ ਅਵੇਲੇਬਲ ਨੇ ਕਈ ਕੰਟਰੀਜ਼ 'ਚ। ਤੇ ਜੜੀ ਬੂਟੀਆਂ ਜਿਹੜੀਆਂ ਨੇ ਪਰਮਾਤਮਾ ਨੇ, ਦੇਖੋ ਜੀ, ਇੱਕ ਤਾਂ ਕਾਲ ਮੇਘ, ਕਿੰਗ ਆਫ ਬਿਟਰਸ ਕਹਿੰਦੇ ਨੇ ਇਹਨੂੰ, ਐਂਡੋਗ੍ਰਾਫਿਸ ਪੈਨਿਕੂਲੇਟਾ ਦਾ ਲੈਟਿਨ ਨੇਮ ਹੈ। ਤੇ ਇਹ ਜਿਹੜਾ ਬਹੁਤ ਕੋੜਾ ਹੁੰਦਾ ਬੂਟਾ ਹੁੰਦਾ, ਇਹਨਾਂ ਛੋਟਾ ਜਿਹਾ 2 ਫੁੱਟ ਦਾ, ਤੇ ਬੜੇ ਕੋੜੇ ਦੇ ਪੱਤੇ ਹੁੰਦੇ ਨੇ। ਬਟ ਇਹ ਜਿਹੜਾ ਨਾ, ਇਹ ਅੰਦਰੋਂ ਦੀ ਖੂਨ ਸਾਫ਼ ਕਰਦਾ, ਲੀਵਰ ਨੂੰ ਹੈਲਪ ਕਰਦਾ ਰੀਜਨਰੇਟ ਕਰਨ 'ਚ ਲੀਵਰ ਸੈਲਸ ਨੂੰ। ਇਹਦੇ ਉੱਤੇ ਬਹੁਤ ਰਿਸਰਚ ਹੋਈ ਹੈ ਔਰ ਬੜੇ ਰਿਸਰਚ ਆਰਟੀਕਲ ਅਵੇਲੇਬਲ ਨੇ ਇੰਟਰਨੈਟ ਤੇ, ਔਰ ਅੱਛਾ ਰਿਜ਼ਲਟ ਹੈ ਲੀਵਰ ਸੈਲ ਨੂੰ ਰੀਜਨਰੇਟ ਕਰਨ 'ਚ। ਕਾਲ ਮੇਘ ਤੋਂ ਇਲਾਵਾ ਜੀ ਕੁਟਕੀ ਹੈ, ਕੁਟਕੀ ਪਾਈਕਰੋਰਾਜ਼ੋਕੁਰੋ, ਇਹ ਪਹਾੜਾਂ 'ਚ ਹੁੰਦੀ ਹੈ, ਸ਼ਿਮਲੇ ਦੇ ਉੱਪਰ, ਉਧਰ ਕਸ਼ਮੀਰ ਦੇ ਕੋਲ, ਉਧਰ ਉੱਤਰਾਂਚਲ 'ਚ, ਨੇਪਾਲ, ਭੂਟਾਨ ਇਧਰਲੇ ਪਾਸੇ। ਤੇ ਹਰ ਤਰ੍ਹਾਂ ਦੀ ਜਿਹੜੀ ਜੜੀ ਬੂਟੀ ਆ ਉਹਦੇ 'ਚ ਨਾ ਇੱਕ ਕੁਆਲਿਟੀ ਹੁੰਦੀ ਹੈ ਕਿ ਮੰਨ ਲਓ ਨੇਪਾਲ ਦੀ ਕੁਟਕੀ ਦੀ ਹੋਰ ਕੁਆਲਿਟੀ ਹੈ, ਭੂਟਾਨ ਦੀ ਹੋਰ ਹੈ, ਹਨਾ, ਸ਼ਿਮਲੇ ਵਾਲੇ ਪਾਸੇ ਹੋਰ ਹੈ। ਕਈ ਲੋਕੀ ਇੱਥੇ ਲੋਕਲ ਕੁਟਕੀ ਹੀ ਵੇਚੀ ਜਾਂਦੇ ਨੇ, ਬਟ ਮੈਂ ਕੀ ਯੂਜ਼ ਕਰਦਾ, ਮੈਂ ਭੂਟਾਨ ਤੋਂ ਸਪੈਸ਼ਲ ਮੰਗਵਾਉਣਾ, ਉਹਦੀ ਥੋੜੀ ਸਟਰੈਂਥ ਜ਼ਿਆਦਾ ਹੁੰਦੀ ਹੈ। ਤੇ ਕੁਟਕੀ ਨਾਂ ਦੀ ਜਿਹੜੀ ਬੂਟੀ ਬੜੀ ਸਟਰੋਂਗ ਹੈ, ਅੱਛੀ ਹੈ ਲੀਵਰ ਵਾਸਤੇ। ਕੁਟਕੀ ਪਿੱਤ ਵਿੱਚ ਨਾ ਸਰਵ ਸ੍ਰੇਸ਼ਟ ਆਯੁਰਵੇਦ 'ਚ ਲਿਖਿਆ ਗਿਆ। ਪਿੱਤ ਜਿਹੜਾ ਹੈ ਨਾ, ਜਿਹੜਾ ਪਿੱਤ ਮਤਲਬ ਗਰਮੀ ਪਈ ਹੈ ਜਿਹੜੀ ਜਿਗਰ ਕਹਿੰਦੇ ਨੇ ਲੀਵਰ ਨੂੰ, ਹਨਾ, ਜਿਗਰ 'ਚ ਜਿਹੜੀ ਗਰਮੀ ਪਈ ਹੈ ਉਹਨੂੰ ਕੱਢਣ ਵਾਸਤੇ ਸਰਵ ਸ੍ਰੇਸ਼ਟ ਔਸ਼ਧੀ ਕਿਹੜੀ ਹੈ? ਕੁਟਕੀ। ਤਾਂ ਕੁਟਕੀ ਮੈਂ ਯੂਜ਼ ਕਰਦਾ। ਔਰ ਬ੍ਰਿੰਗਰਾਜ ਆ ਜਿਹੜਾ ਕਿ ਵਾਲਾਂ ਤੇ ਵੀ ਲਾਈਦਾ ਹੁੰਦਾ, ਬ੍ਰਿੰਗਰਾਜ ਤੇਲ ਜਿਹੜਾ ਆਉਂਦਾ, ਤੇ ਬ੍ਰਿੰਗਰਾਜ ਬਹੁਤ ਅੱਛਾ ਹੈ ਲੀਵਰ ਵਾਸਤੇ। ਉਸ ਤੋਂ ਬਾਅਦ ਭੂਮੀ ਆਮਲਾ, ਇੱਕ ਤਾਂ ਵੱਡਾ ਆਮਲਾ ਹੁੰਦਾ, ਇੱਕ ਭੂਮੀ ਤੇ ਲੱਗਦਾ ਛੋਟਾ ਜਿਹਾ 2-3 ਫੁੱਟ ਦਾ ਪੌਦਾ ਹੁੰਦਾ, ਉਹ ਲੀਵਰ ਦੇ ਸਾਰੇ ਪ੍ਰੋਬਲਮ ਵਾਸਤੇ ਇੱਕ ਰਾਮਬਾਣ ਔਸ਼ਧ ਹੈਗੀ ਹੈ। ਭੂਮੀ ਆਮਲਾ ਕਈ ਬਰਸਾਤਾਂ 'ਚ ਆਉਂਦਾ ਤੇ ਅਸੀਂ ਉਹਨੂੰ ਕਲੈਕਟ ਕਰਦੇ ਹਾਂ। ਆਪਣੇ ਕਈ ਫਾਰਮਰਸ ਨੂੰ ਮੈਂ ਗਾਈਡ ਕਰਦਾ ਵੀ ਤੁਸੀਂ ਇਹ ਪਲਾਂਟਸ ਲਗਾ ਲਓ, ਤੇ ਉਹ ਫਾਰਮਰਸ ਨੇ ਲਗਾਏ ਹੋਏ ਨੇ। ਔਰ ਉਹਨਾਂ ਨੂੰ ਕਹਿੰਦਾ ਆਰਗੈਨਿਕ ਲਾਓ, ਕੋਈ ਪੈਸਟੀਸਾਈਡ ਨਹੀਂ ਛਿੜਕਣਾ, ਕੋਈ ਉਹਨਾਂ ਦੇ ਮੈਂ ਟੈਸਟ ਵੀ ਕਰਦਾ ਵੀ ਇਹਨਾਂ ਨੇ ਛਿੜਕਿਆ ਤਾਂ ਨਹੀਂ, ਤੇ ਯੂਰੀਆ ਕੁਛ ਨਹੀਂ ਪਾਣ ਦਿੰਦਾ। ਤੇ ਉਹ ਫਿਰ ਮੈਂ ਡਾਕਟਰ ਸਾਹਿਬ ਇੱਕ ਕਹਿ ਦਈਏ ਕਿ ਜਦੋਂ ਕਿਸੇ ਦਾ ਲੀਵਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਇੱਕ ਤਾਂ ਹੱਥੋਂ ਚੜਨ ਲੱਗ ਜਾਂਦਾ, ਉਹਨੂੰ ਖੰਘ ਜੀ ਹੁੰਦੀ ਹੈ, ਦੂਜਾ ਖੰਘ ਦੇ ਨਾਲ ਖੂਨ ਨਿਕਲ ਆਉਂਦਾ ਕਈ ਵਾਰ, ਤੇ ਕਈ ਵਾਰ ਫੂਡ ਪਾਈਪ ਕਹਿ ਦਿੰਦੇ ਆ ਪੰਕਚਰ ਹੋ ਗਈ ਹੈ। ਇਹ ਕੀ ਕਾਰਨ ਬਣਦੇ ਨੇ? ਦੇਖੋ ਜੀ, ਜਦੋਂ ਲੀਵਰ ਫੇਲ ਹੋ ਜਾਂਦਾ ਨਾ, ਲੀਵਰ ਸਿਰੋਸਿਸ ਜਿਹਨੂੰ ਕਹਿੰਦੇ ਨੇ, ਸ਼ਰਾਬ ਪੀ ਕੇ ਜਾਂ ਕਿਸੇ ਹੋਰ ਕਾਰਨ ਤੋਂ, ਕਈ ਕਾਰਨ ਨੇ, ਲੀਵਰ ਕੱਲਾ ਸ਼ਰਾਬ ਨਾਲ ਨਹੀਂ ਹੁੰਦਾ, ਕਈਆਂ ਦਾ ਡਾਇਬਟੀਜ਼ ਕਰਕੇ ਹੁੰਦਾ, ਕਈਆਂ ਦਾ ਫੈਟੀ ਲੀਵਰ, ਸੈਡੈਂਟਰੀ ਲਾਈਫ ਸਟਾਈਲ ਨਾਲ, ਵੈਜੀਟੇਰੀਅਨ ਲੋਕਾਂ ਦਾ ਵੀ ਹੋ ਜਾਂਦਾ, ਜਿਹੜੇ ਨਾ ਸ਼ਰਾਬ ਪੀਂਦੇ ਨਾ ਅੰਡਾ ਮੀਟ ਖਾਂਦੇ, ਉਹਨਾਂ ਦਾ ਬੈਠੇ ਮਤਲਬ ਕਿਉਂਕਿ ਉਹ ਸਿਰਫ ਫੁਲਕੇ ਇੰਨੇ ਖਾ ਲੈਂਦੇ ਨੇ ਤੇ ਐਕਸਰਸਾਈਜ਼ ਕਰਦੇ ਨੇ, ਤੇ ਉਹ ਢਿੱਡ ਉਹਨਾਂ ਦਾ ਨਿਕਲ ਆਉਂਦਾ। ਤੇ ਜਿਹਦਾ ਵੀ ਢਿੱਡ ਨਿਕਲਿਆ ਹੈ ਨਾ, ਸਮਝ ਲਓ ਉਹਦੇ ਲੀਵਰ ਤੇ ਬੋਝ ਪਿਆ ਹੈ। ਠੀਕ ਹੈ ਜੀ। ਇਹ ਸਿੰਪਲ ਨਿਸ਼ਾਨੀ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹਦਾ ਵੀ ਪੇਟ ਬਾਹਰ ਹੈ ਉਹਨੂੰ ਤਾਂ ਐਕਸਰਸਾਈਜ਼ ਮਸਟ ਹੈ। ਇਹ ਸਿੰਪਲ, ਤੁਸੀਂ ਉਹਨੂੰ ਸੋਚੋ ਕਿ ਲੀਵਰ ਇਹਦਾ ਖਰਾਬ ਹੋਣ ਲੱਗਾ, ਤੇ ਇਸ ਲਈ ਬੈਟਰ ਹੈ ਆਪਣੇ ਢਿੱਡ ਨੂੰ ਸਮਾਰਟ ਬਣਾਓ, ਜਿੱਦਾਂ ਰੱਬ ਨੇ ਸਾਨੂੰ ਵਧੀਆ ਬਣਾ ਕੇ ਭੇਜਿਆ ਸੀ। ਸਾਰੇ ਜਾਨਵਰ ਦੇਖ ਲਓ, ਸਾਰੇ ਜਿਬਰਾ, ਜਿਰਾਫ ਦੇਖ ਲਓ, ਸਾਰੇ ਇੱਕੋ ਜਿਹੇ ਲੱਗਦੇ ਨੇ, ਸਾਫ ਸੁਥਰੇ, ਹਨਾ, ਐਕਸਟਰਾ ਨਹੀਂ ਨਾ ਖਾਂਦੇ। ਆਪਣੇ ਹਿਊਮਨ ਦੇਖ ਲਓ, ਸਾਰੇ ਕਿਸੇ ਦਾ ਢਿੱਡ ਮੋਟਾ ਹੈ, ਕਿਸੇ ਦਾ ਗੋਲ ਹੈ, ਕਿਸੇ ਦਾ ਟੇਢਾ। ਤੁਸੀਂ ਮੈਨੂੰ ਲੱਗਦਾ ਇਨਡਾਇਰੈਕਟਲੀ ਮੈਨੂੰ ਵੀ ਤਾਂ ਕਸੀ ਜਾਂਦੇ ਹੋ। ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਆਪਣਾ ਤੁਸੀਂ ਸਿਹਤ ਦਾ ਖਿਆਲ ਰੱਖੋ। ਤੇ ਉਹ ਜਿਹੜੇ ਤੁਸੀਂ ਫਿਲਮ ਦੇਖੀ ਹੋਣੀ ਦੇਵਦਾਸ, ਸ਼ਾਹਰੁਖ ਖਾਨ ਦੀ, ਜਾਂ ਪੁਰਾਣੀ ਦੇਵਾਨੰਦ ਦੀ, ਹਨਾ, ਉਹਨੇ ਇੰਨੀ ਸ਼ਰਾਬ ਪੀਤੀ ਉਹਦੇ ਖੂਨ ਦੀਆਂ ਉਲਟੀਆਂ ਲੱਗ ਗਈਆਂ, ਉਹ ਫਿਲਮ 'ਚ ਵੀ ਦਿਖਾਇਆ। ਤੇ ਇਹਦੇ 'ਚ ਖੂਨ ਦੀਆਂ ਉਲਟੀਆਂ ਆਉਂਦੀਆਂ ਨੇ, ਇਹਦੇ 'ਚ ਕੰਜੈਸ਼ਨ ਹੋ ਜਾਂਦੀ, ਲੀਵਰ ਦੀ ਫਲੋ ਪ੍ਰੋਪਰ ਰਹਿੰਦਾ ਨਹੀਂ, ਉਹ ਬਾਹਰ ਆ ਜਾਂਦਾ ਫਿਰ ਬਲੱਡ। ਤੇ ਜਿਹੜਾ ਸਾਡੇ ਕੈਵਰਨਸ ਸਾਈਨਸਿਸ ਇੱਥੇ ਬਣ ਜਾਂਦੇ ਨੇ, ਈਸੋਫੇਜੀਅਲ ਵੈਰਿਸਿਸ ਬਣ ਜਾਂਦੀਆਂ ਨੇ। ਠੀਕ ਹੈ ਜੀ। ਈਸੋਫੇਜੀਅਲ ਵੈਰਿਸਿਸ ਕਹਿੰਦੇ ਨੇ ਉਹਨੂੰ। ਜਿੱਦਾਂ ਬਵਾਸੀਰ ਹੋ ਜਾਂਦੀ ਨਾ ਨੀਚੇ, ਏਦਾਂ ਹੀ ਇੱਥੇ ਬਵਾਸੀਰ ਹੋ ਜਾਂਦੀ ਹੈ। ਉਹਦੇ ਨਾਲ ਫਿਰ ਕਈ ਤਰ੍ਹਾਂ ਦੀਆਂ ਵੈਰਿਸਿਸ ਬਣ ਕੇ ਉਹ ਫਿਰ ਉਲਟੀ ਆਉਂਦੀ ਹੈ, ਤੇ ਉਹ
ਰਪਚਰ ਹੋ ਜਾਂਦੀਆਂ ਨੇ ਕਈ ਵਾਰੀ। ਵਿਸਥਾਰ ਨਾਲ ਗੱਲਬਾਤ ਕਰਾਂਗੇ, ਪਰ ਮੈਂ ਜਾਣਨਾ ਚਾਹੁੰਦਾ, ਅਸੀਂ ਆਫ ਕੈਮਰਾ ਗੱਲ ਕਰ ਰਹੇ ਸੀ ਤੁਹਾਡੇ ਕੋਲ ਐਦਾਂ ਦੀਆਂ ਜੜੀ ਬੂਟੀਆਂ, ਐਦਾਂ ਦੇ ਚੂਰਨ ਵੀ ਨੇ ਜੋ ਕਿ ਜਦੋਂ ਕੰਜ਼ਿਊਮ ਕਰਦਾ ਕੋਈ ਪੇਸ਼ੈਂਟ, ਕਹਿੰਦੇ ਉਹਨੂੰ ਬੜਾ ਰਿਲੀਫ ਮਿਲਦਾ। ਮੈਂ ਤੁਹਾਡੇ ਜਦੋਂ ਆਯੁਰਵੇਦ ਸੈਂਟਰ ਦੇ ਵਿੱਚ ਆਇਆ ਸੀ, ਉੱਥੇ ਵੀ ਕਈ ਐਦਾਂ ਦੇ ਪੇਸ਼ੈਂਟਸ ਮਿਲੇ ਜਿਹੜੇ ਕਹਿੰਦੇ ਕਿ ਸਾਨੂੰ, ਮੈਂ ਵੈਸੇ ਸੁਣਿਆ ਜਨਰਲੀ ਕਿ ਆਯੁਰਵੇਦ ਬਹੁਤ ਸਮਾਂ ਲਾਉਂਦਾ ਠੀਕ ਕਰਨ ਨੂੰ, ਪਰ ਕਹਿੰਦੇ ਤੁਹਾਡੀ ਜਿਹੜੀ ਦਵਾਈ ਹੈ ਕਹਿੰਦੇ 2 ਦਿਨਾਂ ਦੇ ਬਾਅਦ ਅਸਰ ਹੋਣਾ ਸ਼ੁਰੂ ਹੋ ਜਾਂਦਾ। ਐਦਾਂ ਦਾ ਕੀ ਜਾਦੂ ਕਰਦੇ ਹੋ ਤੁਸੀਂ? ਦੇਖੋ ਜੀ, ਮੈਂ ਐਮਡੀ ਕੀਤੀ ਸੀ ਹਰਬਲ ਫਾਰਮਾਕੋਲੋਜੀ 'ਚ, ਔਰ ਜੜੀ ਬੂਟੀਆਂ ਤੇ ਹੀ ਮੇਰੀ ਐਮਡੀ ਸੀਗੀ। ਤੇ ਅਸੀਂ ਇਹੀ ਸਟੱਡੀ ਕੀਤਾ ਕਿ ਕਿਹੜੀਆਂ ਜੜੀਆਂ ਬੂਟੀਆਂ ਕਿੱਥੇ ਉਗਦੀਆਂ ਨੇ ਔਰ ਉਹਨਾਂ ਦੀ ਕਿਹੜੀਆਂ ਸਭ ਤੋਂ ਜ਼ਿਆਦਾ ਪੋਟੈਂਟ ਨੇ। ਤੇ ਉਹਨਾਂ ਦਾ ਫਿਰ ਅਸੀਂ ਪੁਰਾਣੀਆਂ ਜਿਹੜੀਆਂ ਸੰਹਿਤਾਵਾਂ ਨੇ ਸਾਡੀਆਂ, ਚਰਕ ਸੰਹਿਤਾ ਜਾਂ ਹੋਰ ਬਾਬਾ ਪ੍ਰਕਾਸ਼ ਨਿਗੰਟੂ ਜਾਂ ਇਹੋ ਜਿਹੀਆਂ ਹੋਰ ਸੰਹਿਤਾਵਾਂ 'ਚੋਂ ਜਿਹੜੇ ਉਹਨਾਂ ਨੇ ਨੁਸਖੇ ਲਿਖੇ ਸੀ, ਉਹਨਾਂ 'ਚੋਂ ਜਿਹੜੀਆਂ ਬੈਸਟ ਲੱਗੀਆਂ ਸਾਨੂੰ, ਅਸੀਂ ਉਹ ਕੰਬਾਈਨ ਕਰਕੇ ਤੇ ਕਈ ਪ੍ਰੋਡਕਟ ਮੈਂ ਡਿਵੈਲਪ ਕਰਤੇ ਸੀ। ਇਹ 20-22 ਸਾਲ ਪੁਰਾਣੀ ਗੱਲ ਹੈ। ਤੇ ਉਹ ਪ੍ਰੋਡਕਟ ਡਿਵੈਲਪ ਕੀਤੇ ਨੇ ਤੇ ਉਹ ਰਿਸ਼ੀ ਮੁਨੀਆਂ ਦੀ ਨੌਲੇਜ ਹੈ। ਅਸੀਂ ਤਾਂ ਸਿਰਫ ਛੋਟੇ ਜਿਹੇ ਡਾਕਟਰ ਆ ਉਹਨਾਂ ਦੇ ਅੱਗੇ। ਤੇ ਪੁਰਾਣੇ ਰਿਸ਼ੀ ਮੁਨੀ ਹਜ਼ਾਰਾਂ ਸਾਲ ਪਹਿਲੇ ਜਿਹੜੇ ਨੁਸਖੇ ਸੀ, ਉਹਨਾਂ ਯਕ੍ਰਿਤ ਪਲੀਹਾਂਤਕ ਚੂਰਨ ਮੈਂ ਰੱਖਿਆ ਸੀ ਨੁਸਖੇ ਦਾ ਨਾਂ। ਅਰਥ ਕੀ ਹੈ ਡਾਕਟਰ ਸਾਹਿਬ, ਇਹਦਾ ਅਰਥ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ। ਯਕ੍ਰਿਤ ਕੀ ਕਹਿੰਦਾ ਤੇ ਪਲੀਹਾਂਤਕ ਕੀ ਕਹਿੰਦਾ? ਦੇਖੋ ਜੀ, ਯਕਰਤ ਸੰਸਕ੍ਰਿਤ ਚ ਲਿਵਰ ਨੂੰ ਕਹਿੰਦੇ ਨੇ, ਜਿੱਦਾਂ ਜਿਗਰ ਕਹਿੰਦੇ ਨੇ ਨਾ, ਉਰਦੂ ਚ ਜਿਗਰ ਕਹਿੰਦੇ ਨੇ, ਇੰਗਲਿਸ਼ ਚ ਲਿਵਰ ਕਹਿੰਦੇ ਨੇ, ਸੰਸਕ੍ਰਿਤ ਚ ਯਕ੍ਰਿਤ ਕਹਿੰਦੇ ਨੇ। ਪਲੀਹਾ ਕਹਿੰਦੇ ਨੇ ਸਪਲੀਨ ਨੂੰ, ਕਿਉਂਕਿ ਇਹਦੇ ਚ ਯਕ੍ਰਿਤ ਔਰ ਪਲੀਹਾ ਵੀ ਇਨਵੋਲਵ ਹੋ ਜਾਂਦੀ ਹੈ, ਸਪਲੀਨ ਵੱਡੀ ਹੋ ਜਾਂਦੀ ਹੈ। ਅੰਤਕ ਮਤਲਬ ਕਿ ਉਹਦੇ ਰੋਗਾਂ ਦਾ ਅੰਤ ਕਰਨ ਵਾਲਾ। ਤੇ ਆਪਣੇ ਸੰਸਕ੍ਰਿਤ ਚ ਆਮ ਰਿਸ਼ੀ ਮੁਨੀ ਨੇ ਅੰਤਕ ਵਰਡ ਯੂਜ਼ ਕੀਤਾ, ਜਿਹੜੇ ਵੀ ਰੋਗਾਂ ਦਾ ਅੰਤ ਕਰਨ ਵਾਲਾ ਕੋਈ ਪ੍ਰੋਡਕਟ ਹੋਏ ਉਹਨੂੰ ਅੰਤਕ ਕਹਿੰਦੇ ਨੇ। ਤੇ ਯਕ੍ਰਿਤ ਪਲੀਹਾਂਤਕ ਚੂਰਨ ਜਿਹੜਾ ਹੈ, ਇਹ ਰੋਗਾਂ ਦਾ ਅੰਤ ਕਰਨ ਵਾਲਾ ਹੈ, ਯਕ੍ਰਿਤ ਔਰ ਪਲੀਹਾ ਦੇ। ਤੇ ਇਹਦੇ ਚ ਅਸੀਂ ਉਹੀ ਜੜੀਆਂ ਬੂਟੀਆਂ ਮੈਂ ਦੱਸ ਰਿਹਾ ਸੀ, ਕਾਲ ਮੇਘ, ਬ੍ਰਿੰਗਰਾਜ, ਭੂਮੀ ਆਮਲਾ, ਹਨਾ, ਕੁਟਕੀ। ਇੱਕ ਕਾਸਨੀ ਜੜੀ ਬੂਟੀ ਹੁੰਦੀ ਹੈ ਬੜੀ ਆਮ ਪੰਜਾਬ ਦੇ ਵਿੱਚ, ਕਾਸਨੀ ਬਰਸੀਮ ਦੇ ਖੇਤਾਂ ਚ ਉਗਦੀ ਹੈ, ਹਨਾ। ਤੇ ਪਿੰਡਾਂ ਦੇ ਲੋਕਾਂ ਨੂੰ ਪਤਾ ਹੋਣਾ, ਬਰਸੀਮ ਦੇ ਖੇਤਾਂ 'ਚ ਕਾਸਨੀ ਪਟ ਕੇ ਸਿੱਟਦੇ ਨੇ ਬਾਹਰ, ਮਤਲਬ ਕਿ ਇਹ ਕਿਸੇ ਕੰਮ ਦੀ ਨਹੀਂ ਹੈਗੀ ਇਹ, ਹਨਾ। ਪਰ ਉਹ ਸਭ ਤੋਂ ਜ਼ਰੂਰੀ ਜੜੀ ਬੂਟੀ ਲੀਵਰ ਵਾਸਤੇ ਉਹ ਹੈ। ਕਾਸਨੀ ਦੇ ਜਿਹੜਾ ਜੜ ਹੈ ਉਹ ਵੀ ਯੂਜ਼ ਕਰਦੇ ਆ, ਤੇ ਕਾਸਨੀ ਦੇ ਪੱਤੇ ਵੀ, ਹਨਾ। ਉਹ ਲੀਵਰ ਨੂੰ, ਫੈਟੀ ਲੀਵਰ ਨੂੰ ਠੀਕ ਕਰਦੀ ਹੈ, ਉਹ ਵੀ ਪਾਈ ਹੈ ਇਹਦੇ 'ਚ। ਤੇ ਉਹਦੇ ਨੀਲੇ ਰੰਗ ਦਾ ਫੁੱਲ ਆਉਂਦਾ। ਇੱਕ ਤੁਸੀਂ ਗਾਣਾ ਵੀ ਸੁਣਿਆ ਹੋਣਾ, ਇੱਕ ਤੇਰੀ ਅੱਖ ਕਾਸਨੀ, ਹੈ ਨਾ, ਪੰਜਾਬੀ ਦਾ ਹੈਗਾ ਨਾ। ਇੱਕ ਹੋਰ ਵੀ ਹੈਗਾ ਗਾਣਾ, ਕਾਸਨੀ ਦੁਪੱਟੇ ਵਾਲੀ ਹੈ, ਹੈਗਾ ਨਾ। ਤੇ ਇਹ ਨੀਲੇ ਰੰਗ ਦੇ ਇਹਦੇ ਫੁੱਲ ਹੁੰਦੇ ਨੇ, ਦੂਰੋਂ ਬੜੇ ਸੋਹਣੇ ਫੁੱਲ ਲੱਗਦੇ ਨੇ। ਇਹ ਬਹੁਤ ਅੱਛਾ ਪਲਾਂਟ ਹੈਗਾ ਲੀਵਰ ਵਾਸਤੇ। ਸ਼ਰਪੁੰਖਾ ਇੱਕ ਹੋਰ ਪਲਾਂਟ ਹੈ, ਸ਼ਰਪੁੰਖਾ। ਤੇ ਉਹ ਸ਼ਰਪੁੰਖਾ ਜਿਹੜਾ ਹੈਗਾ ਉਹ ਲੀਵਰ ਔਰ ਸਪਲੀਨ ਦੋਨਾਂ ਵਾਸਤੇ ਯੂਜ਼ਫੁਲ ਹੈ। ਤੇ ਹੋਰ ਵੀ ਕੁਝ 5-7 ਜੜੀ ਬੂਟੀਆਂ, ਜਿੱਦਾਂ ਪੁਨਰਨਵਾ। ਪੁਨਰਨਵਾ ਜਿਹੜਾ ਨਾ, ਪੁਨਾ ਮਤਲਬ ਦੁਬਾਰਾ, ਨਵਾਂ ਮਤਲਬ ਨਿਊ, ਦੁਬਾਰਾ ਤੋਂ ਨਵਾਂ ਬਣਾ ਦਿੰਦੀ ਹੈ ਸਾਰੇ ਸੈੱਲਾਂ ਨੂੰ। ਤੇ ਇਹੋ ਜਿਹੇ ਨਾਂ ਰੱਖੇ ਨੇ, ਤਾਂ ਹੀ ਸ਼ਾਇਦ ਰੱਬ ਨੇ ਵੀ ਲੀਵਰ ਨੂੰ ਇਦਾਂ ਦਾ ਬਣਾਇਆ, ਇੱਕ ਬਲ ਬਖਸ਼ਿਆ ਕਿ ਉਹ ਰੀਜਨਰੇਟ ਕਰ ਸਕਦਾ ਖੁਦ ਨੂੰ ਦੁਬਾਰਾ ਬਣਾ ਸਕਦਾ। ਇੱਕ ਹੋਰ ਕੋਈ ਆਰਗਨ ਨਹੀਂ ਹੈਗਾ ਸਰੀਰ ਦਾ ਕਿ ਖੁਦ ਨੂੰ ਰੀਜਨਰੇਟ ਕਰ ਦੇਵੇ, ਪਰ ਲੀਵਰ ਇੱਕ ਇਦਾਂ ਦਾ ਪਾਰਟ ਹੈ ਬਾਡੀ ਦਾ, ਇੱਕ ਇਦਾਂ ਦਾ ਆਰਗਨ ਹੈ ਜੋ ਖੁਦ ਨੂੰ ਰੀਜਨਰੇਟ ਕਰ ਸਕਦਾ। ਸੋ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਪੇਸ਼ੈਂਟਸ ਆਉਂਦੇ ਨੇ, ਸੋ US ਤੱਕ, ਜਿਹੜੇ ਬਾਹਰ ਜਿਸ ਮਰਜ਼ ਦਾ ਇਲਾਜ ਨਹੀਂ ਹੈਗਾ, ਉਹ ਤੁਹਾਡੇ ਕੋਲ ਇਲਾਜ ਕਿਸ ਤਰ੍ਹਾਂ ਆ ਜਾਂਦਾ? ਤੁਸੀਂ ਦੱਸਿਆ ਕਿ ਮੈਂ ਜੜੀ ਬੂਟੀਆਂ ਦਾ ਇਸਤੇਮਾਲ ਕਰਦਾ। ਕਈ ਇੰਡੀਆ ਦੇ ਵਿੱਚ ਇੱਦਾਂ ਦੇ ਲੋਕ ਨੇ, ਬਾਹਰ ਤਾਂ ਮੈਨੂੰ ਲੱਗਦਾ ਕਿ ਜ਼ਿਆਦਾ ਵਿਸ਼ਵਾਸ ਕਰਦੇ ਨੇ, ਉਹਨਾਂ ਦਾ ਵਿਸ਼ਵਾਸ ਬਣ ਚੁੱਕਿਆ ਆਯੁਰਵੇਦਾ ਦੇ ਉੱਤੇ, ਪਰ ਜਿਹੜੇ ਇੰਡੀਅਨ ਲੋਕ ਨੇ ਉਹ ਕਿਤੇ ਨਾ ਕਿਤੇ ਕਹਿੰਦੇ ਕੀ ਕਰ ਦੇਣਗੇ ਜੜੀ ਬੂਟੀ ਠੀਕ ਸਾਨੂੰ। ਦੇਖੋ, ਆਯੁਰਵੇਦ ਤੇ ਜਿਹੜੇ ਲੋਕੀ ਨਹੀਂ ਵਿਸ਼ਵਾਸ ਕਰਦੇ ਉਹਨਾਂ ਬਾਰੇ ਮੈਂ ਦੱਸਣ ਲੱਗਿਆ ਕਿ ਵੀ ਤੁਸੀਂ ਸਿੰਪਲੀ ਕਹੋ ਕਿ ਤੁਸੀਂ ਹਰੀ ਮਿਰਚ ਖਾਓ, ਲਾਲ ਮਿਰਚ ਖਾਓ, ਅਦਰਕ ਖਾਓ, ਕਾਲੀ ਮਿਰਚ ਖਾਓ, ਤੁਸੀਂ ਭੱਜੋਗੇ ਇੱਧਰ ਉੱਧਰ ਕਿ ਪਾਣੀ ਲਿਆਓ ਪਾਣੀ। ਇਹਦਾ ਮਤਲਬ ਅਸਰ ਕਰਦੀ ਹੈ? 1 ਮਿੰਟ ਤੋਂ ਪਹਿਲਾਂ ਕਰਦੀ ਹੈ। ਇਸੇ ਤਰੀਕੇ ਨਾਲ ਜੜੀ ਬੂਟੀ ਖਾ ਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਲੀਵਰ ਦੇ ਵਿੱਚ ਕੀ ਅਸਰ ਹੁੰਦਾ। ਤੇ ਲੀਵਰ ਪੇਸ਼ੈਂਟ ਬਾਹਰਲੇ ਜਦ ਯੂਜ਼ ਕਰ ਰਹੇ ਨੇ, ਅਮਰੀਕਾ ਯੂਰਪ ਦੇ ਲੋਕੀ ਫੋਲੋ ਕਰਨ ਲੱਗ ਪਏ ਨੇ, ਤੇ ਡੈਫੀਨੇਟਲੀ ਇੰਡੀਆ ਦੇ ਲੋਕਾਂ ਨੂੰ ਵੀ ਚਾਹੀਦਾ। ਡਾਕਟਰ ਕਈ ਜਿਹੜੇ ਨੇ ਉਹ ਸਟੱਡੀ ਕਰ ਰਹੇ ਨੇ ਇਹਨਾਂ ਹਰਬਸ ਦੇ ਉੱਤੇ। ਤੇ ਪੁਰਾਣੀ ਸਾਡੇ ਰਿਸ਼ੀ ਮੁਨੀਆਂ ਦੇ ਗ੍ਰੰਥਾਂ 'ਚ ਲਿਖੀ ਹੋਈ ਸਾਇੰਸ ਹੈ ਇਹ ਨੌਲੇਜ, ਤੇ ਇਸ ਨੌਲੇਜ ਨੂੰ ਵੇਸਟ ਨਾ ਕਰੋ। ਆਯੁਰਵੇਦ ਦੇ ਡਾਕਟਰਾਂ ਨੂੰ ਵੀ ਕਹਿੰਦਾ ਵੀ ਇਹਨੂੰ ਆਯੁਰਵੇਦ ਨੂੰ ਪੜ੍ਹੋ ਧਿਆਨ ਨਾਲ ਔਰ ਪ੍ਰੈਕਟਿਸ ਕਰੋ। ਔਰ ਮਾਡਰਨ ਡਾਕਟਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਪੜ੍ਹੋ, ਸਾਡੇ ਕੋਲ ਲਿਖਿਆ ਲਿਖਾਇਆ ਖਜ਼ਾਨਾ ਹੈਗਾ, ਉਹਨੂੰ ਪੜ੍ਹ ਲਓ। ਅਸੀਂ ਕਿਹੜਾ ਕਿ ਮੈਂ ਆਪਣੇ ਘਰੋਂ ਥੋੜਾ ਬਣਾ ਕੇ ਲਿਆਂਦਾ, ਇਹ ਤਾਂ ਮੈਂ ਖਜ਼ਾਨਾ ਲੱਭਿਆ। ਤੇ ਅਮਰੀਕਾ ਵਾਲਿਆਂ ਨੇ ਥੋੜਾ ਸੰਸਕ੍ਰਿਤ ਉਹਨਾਂ ਨੂੰ ਆਉਂਦੀ ਨਹੀਂ, ਤੇ ਉਹਨਾਂ ਨੇ ਥੋੜਾ ਲੱਭਣਾ ਸੀ। ਇਹ ਤਾਂ ਇੰਡੀਆ ਵਾਲਿਆਂ ਦੀ ਡਿਊਟੀ ਹੈ, ਇੰਡੀਆ ਵਾਲਿਆਂ ਦੀ ਫਰਜ਼ ਬਣਦਾ ਇੰਡੀਅਨ ਡਾਕਟਰਸ ਦਾ ਵੀ ਆਪਣੇ ਗ੍ਰੰਥਾਂ ਨੂੰ ਪੜ੍ਹਨ ਔਰ ਉਹਦੇ 'ਚ ਖਜ਼ਾਨਾ ਲਿਖਿਆ ਹੋਇਆ ਉਹਨੂੰ ਯੂਜ਼ ਕਰਨ ਤੇ ਸੇਵਾ ਕਰਨ ਲੋਕਾਂ ਦੀ। ਡਾਕਟਰ ਸਾਹਿਬ, ਇੱਕ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਿਆ ਸੀਗਾ ਕਿ ਲੀਵਰ ਨੂੰ ਸਾਇਲੈਂਟ ਆਰਗਨ ਕਿਉਂ ਕਹਿੰਦੇ ਨੇ, ਉਹ ਮੈਂ
ਉਸ ਦੇ ਉੱਤੇ ਚਾਹੁੰਦਾ ਕਿ ਤੁਸੀਂ ਬਰੀਫਲੀ ਦੱਸੋ ਇੱਕ ਵਾਰ ਕਿ ਸਾਇਲੈਂਟ ਆਰਗਨ ਕਿਉਂ, ਕਿਉਂਕਿ ਬਾਕੀ ਕੋਈ ਵੀ ਆਰਗਨ ਖਰਾਬ ਹੋਵੇ, ਮੰਨ ਲਓ ਕਿ ਜੇਕਰ ਕਿਡਨੀ ਖਰਾਬ ਹੁੰਦੀ ਹੈ, ਪਤਾ ਲੱਗ ਜਾਂਦਾ ਹੈ, ਪਿਸ਼ਾਬ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਖਰਾਬ ਚੱਲ ਰਹੀ ਹੈ ਕਿਡਨੀ, ਕਈ ਵਾਰ ਬਲੱਡ ਨਿਕਲ ਆਉਂਦਾ ਹੈ ਜਾਂ ਫਿਰ ਕੁਝ ਹੋਰ ਪਦਾਰਥ ਨੇ ਜਿਹੜੇ ਉਹ ਮਿਕਸ ਹੋ ਕੇ ਨਿਕਲਣ ਲੱਗ ਜਾਂਦੇ ਨੇ ਪਿਸ਼ਾਬ ਦੇ ਵਿੱਚੋਂ, ਪਰ ਜਿਹੜਾ ਲੀਵਰ ਹੈ, ਲੀਵਰ ਦਾ ਜਲਦੀ ਪਤਾ ਨਹੀਂ ਲੱਗਦਾ, ਇਹ ਕਾਰਨ ਕੀ ਹੈ, ਕਿਉਂ ਸਾਇਲੈਂਟ ਆਰਗਨ ਕਿਉਂ ਕਹਿੰਦੇ ਆ? ਲੀਵਰ ਇਸ ਲਈ ਸਾਇਲੈਂਟ ਆਰਗਨ ਕਹਿੰਦੇ ਆ ਕਿਉਂਕਿ ਲੀਵਰ ਦੇ ਜਦੋਂ ਕਾਫੀ ਸਾਰੇ ਸੈੱਲ ਡੈਮੇਜ ਹੁੰਦੇ ਨੇ ਤਾਂ ਜਾ ਕੇ ਕੋਈ ਸਿੰਪਟਮ ਆਉਂਦਾ ਇਹਦਾ, ਔਰ ਆਪਣੇ ਲੈਵਲ ਤੇ ਸਟਰਗਲ ਕਰੀ ਜਾਂਦੇ ਨੇ। ਮੰਨ ਲਓ 1000 ਸੈੱਲ ਨੇ ਲੀਵਰ ਸੈੱਲ, ਸਪੋਜ਼ 1000 ਚੋਂ ਮੰਨ ਲਓ 500 600 ਵੀ ਡੈਮੇਜ ਹੋ ਜਾਣਗੇ ਤੇ ਲੀਵਰ ਬਾਕੀ 40 ਜਿਹੜੇ 400 ਬਚ ਗਏ ਉਹ ਕੰਮ ਕਰੀ ਜਾਂਦੇ ਨੇ, ਤੇ ਇਸ ਕਰਕੇ ਉਹ ਸਾਇਲੈਂਟ, ਉਹਦਾ ਕੋਈ ਸਿੰਪਟਮ ਨਹੀਂ ਆਉਂਦਾ। ਤੇ ਸਭ ਤੋਂ ਇੰਪੋਰਟੈਂਟ ਸਿੰਪਟਮ ਹੈ ਟਾਇਰਡਨੈਸ। ਜਦੋਂ ਤੁਹਾਨੂੰ ਲੱਗੇ ਨਾ ਕਿ ਟਾਇਰਡਨੈਸ ਆਣੀ ਸ਼ੁਰੂ ਹੋ ਗਈ ਬਿਨਾਂ ਗੱਲ ਤੋਂ, ਮੈਂ ਟਾਇਰਡ ਹੀ ਰਹਿਣਾ, ਟਾਇਰਡ, ਇਹਦਾ ਮਤਲਬ ਤੁਹਾਡੇ ਲੀਵਰ ਤੇ ਬਰਡਨ ਹੈ, ਕਿਉਂਕਿ ਲੀਵਰ ਨੇ ਤੁਹਾਡੇ ਹਾਰਮੋਨਸ ਨੂੰ ਕੰਟਰੋਲ ਕਰਨਾ, ਤੁਹਾਡੀ ਡਾਈਜੈਸ਼ਨ ਨੂੰ ਕੰਟਰੋਲ ਕਰਨਾ, ਤੁਹਾਡੇ ਸਾਰੇ ਸਿਸਟਮ ਨੂੰ, ਪੂਰੀ ਗੱਡੀ ਦਾ ਇੰਜਨ ਹੈ ਤੁਹਾਡਾ ਜੀ। ਤੇ ਜੇ ਤੁਹਾਡੀ ਗੱਡੀ ਜਿਹੜੀ ਹੈ ਉਹ ਸਪੀਡ ਨਹੀਂ ਫੜ ਰਹੀ ਹੈ, ਇਹਦਾ ਮਤਲਬ ਤੁਹਾਡੇ ਇੰਜਨ 'ਚ ਗੜਬੜ ਹੈ, ਉਹਦੀ ਸਰਵਿਸ ਦੀ ਲੋੜ ਹੈ, ਉਹਨੂੰ ਡਿਟੌਕਸੀਫਾਈ ਦੀ ਲੋੜ ਹੈ, ਡਿਟੌਕਸੀਫਿਕੇਸ਼ਨ ਚਾਹੀਦੀ ਹੈ ਨਾ। ਜਿੰਨਾ ਨੈਚੁਰਲ ਫੂਡ ਆ ਉਹ ਖਾਓ, ਫਰੂਟ ਸੈਲਡਸ ਖਾਓ, ਫਰੂਟਸ ਖਾਓ, ਵੈਜੀਟੇਬਲਸ ਖਾਓ, ਹੈ ਨਾ। ਜਿੰਨਾ ਆਰਟੀਫਿਸ਼ੀਅਲ ਫੂਡ ਹੈ, ਜਿਹੜਾ ਇੰਡਸਟਰੀਅਲ ਫੂਡ ਹੈ, ਜਿਹੜਾ ਫੈਕਟਰੀ ਤੋਂ ਬਣ ਕੇ ਆਇਆ ਉਹ ਬੰਦ ਕਰੋ, ਹੈ ਨਾ। ਆਪਣਾ ਨੈਚੁਰਲ ਫੂਡ ਖਾਓ, ਇਹੋ ਜਿਹੀਆਂ ਜੜੀਆਂ ਬੂਟੀਆਂ ਰੱਬ ਨੇ, ਪਰਮਾਤਮਾ ਨੇ ਦਿੱਤੀਆਂ ਨੇ, ਉਹ ਯੂਜ਼ ਕਰੋ ਰੈਗੂਲਰ। ਮਤਲਬ ਅਸੀਂ ਦਰਸ਼ਕਾਂ ਨੂੰ ਉਦਾਹਰਨ ਦੇ ਤੌਰ ਤੇ ਸਮਝਾ ਸਕਦੇ ਹਾਂ, ਜੇਕਰ ਦੋ ਮੁਲਕਾਂ ਦੇ ਵਿਚਕਾਰ ਜੰਗ ਲੱਗੀ ਹੋਈ ਹੈ ਤੇ ਇੱਕ ਮੁਲਕ ਦੀ ਜਿਹੜੀ ਆਰਮੀ ਹੈ, ਜਦ ਤੱਕ ਉਹ ਹਾਰ ਨਹੀਂ ਜਾਂਦੀ ਤਦ ਤੱਕ ਨਹੀਂ ਪਤਾ ਲੱਗਦਾ ਕਿ ਬਈ ਲੀਵਰ ਖਰਾਬ ਹੋ ਚੁੱਕਿਆ, ਜਦ ਤੱਕ ਹੱਥ ਨਹੀਂ ਖੜੇ ਕਰ ਦਿੰਦੀ। ਠੀਕ ਗੱਲ ਹੈ ਤੁਹਾਡੀ, ਇਹ ਗੱਲ ਵੀ ਠੀਕ ਹੈ ਕਿ ਉਹ ਅੰਤ ਤੱਕ ਲੜਦਾ ਰਹਿੰਦਾ, ਲੀਵਰ ਜਿਹੜਾ ਸਟਰਗਲ ਕਰਦਾ ਰਹਿੰਦਾ, ਤੇ ਉਹ ਸਾਇਲੈਂਟਲੀ ਕਰਦਾ ਰਹਿੰਦਾ ਤੇ ਉਹਦੇ ਚੱਲੀ ਜਾਂਦਾ ਕੰਮ। ਬਟ ਸਾਨੂੰ ਉਸਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਰੈਗੂਲਰ ਪਾਣੀ ਦਾ ਪ੍ਰਯੋਗ ਨਿਰੰਤਰ ਕਰੋ। ਪਾਣੀ ਲੋਕੀ ਘੱਟ ਪੀਂਦੇ ਨੇ, ਸ਼ਰਾਬ ਜ਼ਿਆਦਾ ਪੀਂਦੇ ਨੇ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਇਹ ਵੀ ਕਰਨਾ ਚਾਹੁੰਦਾ ਕਿ ਮੇਰੇ ਕੋਲ ਮੇਰੇ ਮਿੱਤਰ ਨੇ ਖੁਦ ਦੇ, ਉਹਨਾਂ ਨੂੰ ਜੇ ਮੈਂ ਸਲਾਹ ਦੇਣਾ ਨਾ ਕੋਈ ਕਿ ਸਵੇਰੇ ਉੱਠ ਕੇ ਇੱਕ ਗਲਾਸ ਪਾਣੀ ਦਾ ਪਿਆ ਕਰੋ, ਉਹ ਕਹਿੰਦੇ ਕਿ ਯਾਰ ਖਾਲੀ ਪਾਣੀ ਦਾ ਗਲਾਸ ਤਾਂ ਅੱਧਾ ਉਲਟੀ ਆਉਣ ਲੱਗ ਜਾਂਦਾ, ਭਾਵੇਂ 5 ਪੈਗ ਲਵਾ ਦਿਓ ਸਾਨੂੰ। ਦੱਸੋ, ਤੇ ਇਹੀ ਤਾਂ ਕਲਚਰ ਬਣ ਗਿਆ ਨਾ ਸਾਡੇ ਪੂਰੇ ਵਰਲਡ ਦਾ, ਇਹੀ ਕਲਚਰ ਬਣਿਆ ਪਿਆ ਯੂਰਪ ਦਾ, ਅਮਰੀਕਾ ਦਾ, ਇੰਡੀਆ ਦਾ। ਪਰ ਉਹ ਫਿਰ ਬਿਮਾਰ ਵੀ ਉਹੀ ਹੋ ਰਹੇ ਨੇ। ਸਵੇਰੇ ਸਵੇਰੇ ਤੁਸੀਂ ਐਸਿਡ ਪਾ ਰਹੇ ਹੋ ਜਾਂ ਰਾਤ ਨੂੰ ਵੀ ਪਾ ਰਹੇ ਹੋ, ਐਸਿਡ ਪਾਣਾ ਗਲਤ ਹੈ। ਤੁਸੀਂ ਸ਼ਰਾਬ ਦੀ ਪੀਐਚ ਚੈੱਕ ਕਰ ਲਓ, ਪੂਰੀ ਨਿਰੀ ਐਸਿਡਿਕ ਹੈਗੀ ਹੈ ਨਾ। ਤੇ ਤੁਸੀਂ ਅਲਕਲਾਈਨ ਵਾਟਰ, ਜਿਹੜਾ ਆਪਣਾ ਕੀ ਨਾਂ ਉਹਦਾ, ਨਾਰੀਅਲ ਪਾਣੀ, ਨਾਰੀਅਲ ਪਾਣੀ ਪੀ ਲਓ, ਜੇ ਨਹੀਂ ਤੁਹਾਡੇ ਤੋਂ ਨਾਰਮਲ ਪਾਣੀ ਪੀਆ ਜਾਂਦਾ ਜੀ, ਹੈ ਨਾ। ਅਲਕਲਾਈਨ ਹੈ, ਸਗੋਂ ਹੋਰ ਬੈਟਰ ਹੈ। ਲੀਵਰ ਦੇ ਨਾਲ ਨਾਲ ਦਿਮਾਗ ਦੇ ਉੱਤੇ ਵੀ ਇਫੈਕਟ ਕਰਦੀ ਹੈ। ਬਹੁਤ ਅੱਛਾ ਅਸਰ ਹੈ ਜੀ ਨਾਰੀਅਲ ਪਾਣੀ ਦਾ। ਠੰਡਾ ਬਹੁਤ, ਜਿੱਦਾਂ ਕੂਲੈਂਟ ਨਹੀਂ ਪਾਉਂਦੇ ਅਸੀਂ ਇੰਜਨ ਨੂੰ ਠੰਡਾ ਕਰਨ ਵਾਸਤੇ, ਤੇ ਸੇਮ ਹੈ ਨਾਰੀਅਲ ਪਾਣੀ ਦਾ ਕੰਮ ਹੀ ਕੂਲੈਂਟ ਹੈਗਾ। ਤੇ ਜਿਨ੍ਹਾਂ ਦੇ ਆਲਰੇਡੀ ਪਾਣੀ ਭਰਿਆ, ਉਹਨਾਂ ਨੂੰ ਮੈਂ ਨਹੀਂ ਕਹਿ ਰਿਹਾ, ਜਿਨ੍ਹਾਂ ਦਾ ਲੀਵਰ ਸਿਰੋਸਿਸ ਹੋ ਗਿਆ, ਲੀਵਰ ਫੇਲ ਹੋ ਗਿਆ, ਪਾਣੀ ਭਰ ਗਿਆ, ਉਹਨਾਂ ਨੇ ਨਹੀਂ ਜ਼ਿਆਦਾ ਪਾਣੀ ਪੀਣਾ, ਔਰ ਉਹਨਾਂ ਨੇ ਨਮਕ ਵੀ ਘੱਟ ਹੀ ਖਾਣਾ। ਪਰ ਜਿਨ੍ਹਾਂ ਦਾ ਬੇਸਿਕ ਅਜੇ ਯੰਗ ਮੁੰਡੇ ਨੇ ਔਰ ਅਜੇ ਪ੍ਰੋਬਲਮ ਲੀਵਰ, ਫੈਟੀ ਲੀਵਰ ਹੈ ਜਾਂ 1-2 ਸਟੇਜ ਤੇ ਆ, ਉਸ ਟਾਈਮ ਤੇ ਤੁਸੀਂ ਨਾਰੀਅਲ ਪਾਣੀ ਪੀਓ ਔਰ ਉਹਨੂੰ ਡਿਟੌਕਸੀਫਾਈ ਕਰੋ ਲੀਵਰ ਨੂੰ। ਮੈਂ ਸਾਹਮਣੇ ਪਈ ਇੱਕ ਡੱਬੀ ਦੇਖ ਰਿਹਾ ਡਾਕਟਰ ਸਾਹਿਬ, ਇਹ ਕੀ ਅਸਰ ਕਰਦੀ ਹੈ? ਕਿਉਂਕਿ ਤੁਸੀਂ ਲੈ ਕੇ ਆਏ ਹੋ ਇਹ ਡੱਬੀ, ਜ਼ਰੂਰ ਕੋਈ ਨਾ ਕੋਈ ਲੀਵਰ ਦੇ ਉੱਤੇ ਤਾਂ ਇਸ ਦਾ ਬਿਹਤਰ ਅਸਰ ਹੋਊਗਾ ਹੀ। ਕਿਹੜੀ ਆਵਲੀ? ਹਾਂਜੀ ਹਾਂਜੀ ਹਾਂਜੀ। ਇਹ ਜਿਹੜੀ ਡੱਬੀ ਹੈ, ਇਹ ਯੂਰਿਕੋ ਪਲਾਨ ਹੈ, ਯੂਰਿਕ ਐਸਿਡ ਵਾਸਤੇ। ਅੱਛਾ ਜੀ, ਯੂਰਿਕ ਐਸਿਡ ਯੂਜ਼ ਕਰਦਾ। ਪਰ ਇਹ ਯੂਰਿਕ ਐਸਿਡ ਵੀ ਦੇਖੋ ਜੀ, ਲੀਵਰ ਅਗਰ ਸਹੀ ਨਹੀਂ ਕੰਮ ਕਰਦਾ ਤਾਂ ਯੂਰਿਕ ਐਸਿਡ ਵਧਿਆ ਜਾਂਦਾ, ਵੱਧ ਜਾਂਦਾ। ਬਿਲਕੁਲ ਜੀ। ਬਹੁਤ ਸਾਰੇ ਲੋਕੀ ਨੇ ਜਿਹੜਾ ਇਹੀ ਯੂਰਿਕ ਐਸਿਡ ਦਾ ਵੀ ਮੇਨ ਕਾਰਨ ਇਹੀ ਹੈ। ਯੂਰਿਕ ਐਸਿਡ ਤੋਂ ਇਲਾਵਾ ਬਹੁਤ ਸਾਰੀਆਂ ਪ੍ਰੋਬਲਮਸ ਨੇ। ਡਾਇਬਟੀਜ਼ ਦਾ ਬੇਸਿਕਲੀ ਜਦੋਂ ਸਲੱਗਿਸ਼ ਹੋ ਗਿਆ, ਸਾਰਾ ਮੈਟਾਬੋਲਿਜ਼ਮ ਹੀ ਸਲੋ ਹੋ ਗਿਆ, ਤੇ ਆਪੇ ਇਨਸੂਲਿਨ ਬੈਲੈਂਸ ਵੀ ਖਰਾਬ ਹੋ ਜਾਂਦਾ। ਤੁਸੀਂ ਮੈਟਾਬੋਲਿਜ਼ਮ ਨੂੰ ਸਾਫ਼ ਕਰਨ ਵਾਸਤੇ, ਯੂਰਿਕ ਐਸਿਡ ਵਾਸਤੇ ਗਿਲੋਏ, ਹੈ ਨਾ, ਚੋਪ ਚੀਨੀ, ਮੰਜਿਸਟਾ, ਗੂਗਲ, ਇਹ ਸਾਫ਼ ਕਰਨ ਵਾਸਤੇ ਨੇ, ਖੂਨ ਨੂੰ ਸਾਫ਼ ਕਰਨ ਵਾਸਤੇ। ਇਹੋ ਜਿਹੇ ਕਈ ਫਾਰਮੂਲੇ ਮੈਂ ਬਣਾਏ ਨੇ, ਮੈਂ ਕਮ ਸੇ ਕਮ 700-800 ਫਾਰਮੂਲੇ ਬਣਾਏ ਨੇ, ਤੇ ਜਿਹੜੇ ਹਰ ਬਿਮਾਰੀ 'ਚ ਅਸੀਂ ਕੰਬੀਨੇਸ਼ਨ 'ਚ ਦਿੰਦੇ ਆ। ਤੇ ਇਹ ਦਿੱਤਾ ਜਾ ਸਕਦਾ ਜਿਹਨੂੰ ਯੂਰਿਕ ਐਸਿਡ ਹੈਗਾ, ਤੇ ਲੀਵਰ ਨੂੰ ਕਲੀਨ ਕਰਨ ਵਾਸਤੇ ਅਸੀਂ ਮਿਕਸਚਰ ਦਿੰਦੇ ਆ ਕਈ ਤਰ੍ਹਾਂ ਦੇ। ਸੋ ਬਾਹਰ ਵੀ ਤੁਹਾਡੇ ਜਿਹੜੇ ਸੈਂਟਰ ਨੇ, ਆਯੁਰਵੇਦਾ ਸੈਂਟਰ, ਉੱਥੇ ਕਹਿੰਦੇ, ਮੈਂ ਸੁਣਿਆ, ਕਿਉਂਕਿ ਮੈਨੂੰ ਤਾਂ ਮਰੀਜ਼ਾਂ ਤੋਂ ਹੀ ਪਤਾ ਲੱਗਿਆ ਕਿ ਡਾਕਟਰ ਸਾਹਿਬ ਦੇ ਹੱਥਾਂ ਦੇ ਵਿੱਚ ਕੀ ਗੁਣ ਹੈ, ਕੀ ਜਾਦੂ ਹੈ। ਕਹਿੰਦੇ ਉੱਥੇ ਅੰਗਰੇਜ਼ਾਂ ਦਾ ਹੜ ਲੱਗ ਜਾਂਦਾ, ਭੀੜ ਹੋ ਜਾਂਦੀ ਹੈ ਜਦੋਂ ਡਾਕਟਰ ਸਾਹਿਬ ਆਉਂਦੇ ਨੇ, ਜਾਂ ਫਿਰ ਡਾਕਟਰ ਸਾਹਿਬ ਕੋਈ ਦਵਾਈ ਦਿੰਦੇ ਨੇ। ਹਾਂ, ਮੈਂ ਕਾਫੀ ਸਾਲਾਂ ਤੋਂ ਬਾਹਰਲੇ ਕੰਟਰੀਜ਼ 'ਚ ਵੀ ਪ੍ਰੈਕਟਿਸ ਕਰ ਰਿਹਾ, ਕਾਫੀ ਕੰਟਰੀਜ਼ 'ਚ ਕਰ ਰਿਹਾ। ਯੂਰਪ ਦੇ ਕਈ ਛੋਟੇ ਛੋਟੇ ਦੇਸ਼ ਨੇ, ਜਿੱਦਾਂ ਸਲੋਵਾਕੀਆ, ਚੈਕ ਰਿਪਬਲਿਕ ਹੋ ਗਿਆ, ਹੈ ਨਾ, ਨੀਦਰਲੈਂਡਸ ਹੋ ਗਿਆ, ਸਲੋਵੇਨੀਆ ਹੋ ਗਿਆ, ਔਰ ਇੱਕ ਛੋਟਾ ਜਿਹਾ ਜਿੱਥੇ ਅਲੈਗਜ਼ੈਂਡਰ ਪੈਦਾ ਹੋਇਆ ਸੀ, ਸਿਕੰਦਰ ਆਜ਼ਮ, ਉਹਦਾ ਜਿਹੜਾ ਦੇਸ਼ ਹੈ, ਉੱਥੇ ਤਾਂ ਸਾਰੇ ਹੀ ਜਾਣਦੇ ਨੇ ਮੈਨੂੰ। ਤੇ ਉੱਥੇ ਜਦੋਂ ਜਾਈਦਾ ਹੈ, ਬਾਕੀ US ਕੈਨੇਡਾ ਤਾਂ ਚਲੋ ਆਮ ਗੱਲ ਹੈ, ਸਾਰੇ ਜਾਂਦੇ ਨੇ।
USA 'ਚ ਵੀ ਕਾਫੀ ਪੇਸ਼ੈਂਟ ਨੇ ਮੇਰੇ, ਉੱਥੇ ਵੀ ਮੈਂ ਜਾਂਦਾ ਰਿਹਾ ਕੋਵਿਡ ਤੋਂ ਪਹਿਲਾਂ। ਤੇ ਹੋਰ ਕੰਟਰੀਜ਼ ਨੇ, ਫਿਨਲੈਂਡ ਹੋ ਗਿਆ, ਲਾਟਵੀਆ, ਲਿਥੁਏਨੀਆ, ਇਹ ਸਾਰੇ ਕੰਟਰੀ ਸਾਡਾ ਪਲੈਨਟ ਆਯੁਰਵੇਦਾ ਹੈਗਾ ਜੀ। ਔਰ ਮੈਸੀਡੋਨੀਆ ਦੇ ਵਿੱਚ ਤਾਂ ਬਿਲਕੁਲ ਹੀ ਜਿੱਦਾਂ ਮੈਸੀਡੋਨੀਆ ਇੱਕ ਪੁਰਾਣਾ ਕੰਟਰੀ ਹੈ ਜਿਹੜਾ ਅਲੈਗਜ਼ੈਂਡਰ ਜਿੱਥੇ ਪੈਦਾ ਹੋਇਆ ਸੀ, ਮਦਰ ਟਰੇਸਾ ਵੀ ਉੱਥੇ ਪੈਦਾ ਹੋਈ ਸੀ। ਤੇ ਉੱਥੇ ਕਾਫੀ ਪੇਸ਼ੈਂਟ ਮੈਨੂੰ ਮਿਲਣ ਆਉਂਦੇ ਨੇ, ਕਾਫੀ ਜਰਮਨੀ ਤੋਂ, ਇੰਗਲੈਂਡ ਤੋਂ, ਸਾਰੇ ਫਲਾਈਟ ਲੈ ਕੇ ਉੱਥੇ ਆ ਜਾਂਦੇ ਨੇ। ਤੇ ਉੱਥੇ ਫਿਰ ਮੈਂ ਉਹਨਾਂ ਨੂੰ ਦੇਖ ਲੈਂਦਾ, ਔਰ ਬਹੁਤ ਪਿਆਰ ਕਰਦੇ ਨੇ, ਬਹੁਤ ਇੱਜ਼ਤ ਮਾਣ ਕਰਦੇ ਨੇ, ਔਰ ਬਹੁਤ ਫੋਲੋ ਕਰਦੇ ਨੇ ਇੱਕ ਐਡਵਾਈਸ, ਔਰ ਵੇਟ ਕਰਦੇ ਨੇ ਕਿ ਵੀ ਡਾਕਟਰ ਸਾਹਿਬ ਕਦੋਂ ਆਣਗੇ। ਹੁਣ ਮੈਂ 1.5-2 ਸਾਲਾਂ ਤੋਂ ਗਿਆ ਨਹੀਂ, ਤੇ ਹੁਣ ਮੇਰੀ ਵੇਟ ਹੋ ਰਹੀ ਹੈ ਉੱਥੇ, ਔਰ ਮੈਨੂੰ ਇਨਵੀਟੇਸ਼ਨ ਵੀ ਆਏ ਦੇ ਨੇ ਉੱਥੋਂ ਦੀ ਕਾਫੀ। ਸੋ ਮੈਂ ਅਗਲੇ ਮਹੀਨੇ ਫਿਰ ਜਾ ਰਿਹਾ ਉੱਥੇ। ਡਾਕਟਰ ਸਾਹਿਬ, ਅਖੀਰਲਾ ਸਵਾਲ ਹੈ ਮੇਰਾ, ਕਿਉਂਕਿ ਦਵਾਈਆਂ ਜਿਹੜੀਆਂ ਨੇ ਉਹ ਲੀਵਰ ਦੇ ਉੱਤੇ ਇਫੈਕਟ ਕਰ ਰਹੀਆਂ ਨੇ। ਇਹ ਦਵਾਈਆਂ ਜਿਹੜੀਆਂ ਨੇ ਇਹਨਾਂ ਦੀ ਤਸੀਰ ਕੀ ਰਹਿੰਦੀ ਹੈ? ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਉਂਕਿ ਗਰਮ ਚੀਜ਼ਾਂ ਦਾ ਘੱਟ ਇਨਟੇਕ ਕਰੀਏ, ਇਹ ਦਵਾਈਆਂ ਦੀ ਤਸੀਰ ਕੀ ਰਹਿੰਦੀ ਹੈ ਤੁਹਾਡੀ? ਵੈਰੀ ਗੁੱਡ, ਇਹ ਬਹੁਤ ਵਧੀਆ ਤੁਸੀਂ ਸਿਆਣਾ ਕੁਐਸਚਨ ਕੀਤਾ, ਕਿਉਂਕਿ ਆਮ ਲੋਕਾਂ ਨੂੰ ਵਹਿਮ ਹੈ ਕਿ ਆਯੁਰਵੈਦਿਕ ਦਵਾਈਆਂ ਗਰਮ ਹੁੰਦੀਆਂ ਨੇ। ਬਿਲਕੁਲ ਨਹੀਂ ਹੁੰਦੀਆਂ। ਗਰਮ ਚੀਜ਼ ਗਰਮ ਹੈ, ਠੰਡੀ ਚੀਜ਼ ਠੰਡੀ ਹੈ। ਜਿੱਦਾਂ ਹੁਣ ਚੰਦਨ ਹੈ, ਚੰਦਨ ਠੰਡਾ ਹੈ ਹਨਾ, ਖਸਖਸ ਹੈ ਉਹ ਵੀ ਠੰਡੀ ਹੈ ਹਨਾ, ਜਿੱਦਾਂ ਉਸ਼ੀਰ ਜਿਹਨੂੰ ਕਹਿੰਦੇ ਨੇ ਉਹ ਵੀ ਠੰਡਾ ਹੈ, ਬ੍ਰਹਮੀ ਵੀ ਠੰਡੀ ਹੈ ਹਨਾ, ਸਿਰ ਤੇ ਲਾਉਂਦੇ ਨੇ ਬ੍ਰਹਮੀ ਚੰਦਨ ਦਾ ਤੇਲ ਲਗਾਓ ਹਨਾ। ਤੇ ਇਦਾਂ ਹੀ ਬੜੀਆਂ ਦਵਾਈਆਂ ਨੇ ਉਹ ਠੰਡੀਆਂ ਨੇ, ਉਹਨਾਂ ਦੀ ਤਸੀਰ ਠੰਡੀ ਹੁੰਦੀ ਹੈ। ਇਹਦੇ ਚ ਜਿੰਨੀਆਂ ਚੀਜ਼ਾਂ ਨੇ ਇਹਨਾਂ ਦੀ ਤਸੀਰ ਠੰਡੀ ਹੈ, ਕਿਉਂਕਿ ਅਸੀਂ ਗਰਮੀ ਕੱਢਣੀ ਹੈ, ਅਸੀਂ ਗਰਮੀ ਪਾਣੀ ਨਹੀਂ ਹੈਗੀ। ਗਰਮੀ ਤਾਂ ਤੁਸੀਂ ਪਹਿਲਾਂ ਪਾਈ ਬੈਠੇ ਹੋ ਹਨਾ। ਤੇ ਹੁਣ ਇਹਦੇ ਨਾਲ ਜਿਹੜੀ ਕੁਟਕੀ ਹੈ ਉਹ ਸ਼ੀਤ ਵੀਰੇ, ਅਸੀਂ ਆਯੁਰਵੇਦ ਕਹਿੰਦੇ ਹਾਂ ਵੀਰੇ, ਉਹਦਾ ਵੀਰੇ ਕੀ ਹੈ ਮਤਲਬ ਉਹਦੀ ਤਸੀਰ ਕੀ ਹੈ। ਤੇ ਸ਼ੀਤ ਵੀਰੇ ਔਸ਼ਧੀਆਂ ਇਹਦੇ ਸਾਰੀਆਂ ਪਈਆਂ ਨੇ, ਭੂਮੀਆਂ ਵਾਲਾ ਵੀ ਠੰਡਾ, ਕਾਲ ਮੇਘ ਦੀ ਤਸੀਰ ਵੀ ਠੰਡੀ ਹਨਾ, ਸਾਰੀਆਂ ਦੇ ਠੰਡੀਆਂ ਔਸ਼ਧੀਆਂ ਨੇ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਠੰਡ ਪਾ ਦੇਣਗੀਆਂ, ਉਹ ਪਿੱਤ ਨੂੰ ਵਿਰੇਚਨ ਕਰਨ, ਪਿੱਤ ਨੂੰ ਕੱਢਣਗੀਆਂ। ਵਿਰੇਚਨ ਮਤਲਬ ਸਰੀਰ ਚੋਂ ਕੱਢਣਾ। ਤੇ ਇਹ ਠੰਡੀਆਂ ਔਸ਼ਧੀਆਂ ਨੇ, ਬੈਲੈਂਸਡ ਨੇ, ਵਾਯੂ ਵੀ ਨਹੀਂ ਵਧਾਉਂਦੀਆਂ। ਜਿਹੜੀਆਂ ਠੰਡੀਆਂ ਹੁੰਦੀਆਂ ਨਾ ਕਈ ਵਾਰ ਵਾਯੂ ਵਧਾ ਦਿੰਦੀਆਂ ਜ਼ਿਆਦਾ, ਪਰ ਇਹ ਐਸੀਆਂ ਨੇ ਜਿਹੜੀ ਵਾਯੂ ਨਹੀਂ ਬਣਾਉਂਦੀ, ਕਿਉਂਕਿ ਇਹ ਫਾਰਮੂਲਾ ਮੈਂ ਇਸ ਤਰੀਕੇ ਨਾਲ ਬਣਾਇਆ ਕਿ ਸਰੀਰ 'ਚ ਵਾਯੂ, ਫਾਰਮੂਲਾ ਕਾਰਗਰ ਸਾਬਤ ਹੈ ਇੱਕ ਤਰ੍ਹਾਂ, ਕਿਉਂਕਿ ਅਸੀਂ ਵਾਯੂ ਨੂੰ ਵੀ ਨਹੀਂ ਵਧਾਉਣਾ ਔਰ ਅਸੀਂ ਪਿੱਤ ਨੂੰ ਵੀ ਘਟਾਉਣਾ। ਮਤਲਬ ਅਗਰ ਅਸੀਂ ਠੰਡੀ ਚੀਜ਼ ਜ਼ਿਆਦਾ ਦੇਵਾਂਗੇ ਤਾਂ ਵਾਯੂ ਵੱਧ ਜਾਏਗੀ, ਪਿੱਤ ਤਾਂ ਘਟ ਜਾਏਗਾ। ਅਸੀਂ ਪਿੱਤ ਵੀ ਘਟਾਉਣਾ ਤੇ ਵਾਯੂ ਨੂੰ ਬੈਲੈਂਸ ਰੱਖਣਾ। ਤਾਂ ਇਸ ਲਈ ਇਹ ਬੈਲੈਂਸ ਫਾਰਮੂਲਾ ਬਣਾਇਆ ਜਿਹਦੇ ਨਾਲ ਪਿੱਤ ਬਿਲਕੁਲ ਬੈਲੈਂਸ ਹੋ ਜਾਏ ਔਰ ਵਾਯੂ ਵੀ ਖਰਾਬ ਨਾ ਹੋਏ। ਕਿੰਨਾ ਕੁ ਸਮਾਂ ਲਾ ਦਿੰਦੀਆਂ ਨੇ ਆਯੁਰਵੈਦਿਕ ਦਵਾਈਆਂ? ਕਿਉਂਕਿ ਕਈਆਂ ਦੇ ਦਿਮਾਗ ਦੇ ਵਿੱਚ ਗੱਲ ਹੈ ਕਿ ਯਾਰ ਇਹ ਤਾਂ ਸਮਾਂ ਬਹੁਤ ਲਾਉਣਗੀਆਂ, ਚਲੋ ਐਲੋਪੈਥੀ ਵੱਲ ਚੱਲਦੇ ਆ। ਐਲੋਪੈਥੀ ਦੇ ਬਾਅਦ ਧੋਖਾ ਖਾ ਕੇ, ਧੱਕਾ ਖਾ ਕੇ ਫਿਰ ਤੁਹਾਡੇ ਕੋਲ ਆਉਂਦੇ ਨੇ। ਨਹੀਂ ਧੋਖਾ ਤਾਂ ਕੀ, ਆਪਣੇ ਉਹ ਵੀ ਟਰਾਈ ਕਰ ਰਹੇ ਨੇ, ਐਲੋਪੈਥੀ ਡਾਕਟਰ ਵੀ ਆਪਣੇ ਵੱਲੋਂ ਬੈਸਟ ਕਰਦੇ ਨੇ। ਪਰ ਜਦੋਂ ਨਹੀਂ ਰਿਜ਼ਲਟ ਆਉਂਦਾ ਕਈ ਵਾਰੀ ਪੇਸ਼ੈਂਟ ਫਿਰ ਜਦੋਂ ਥੱਕ ਜਾਂਦੇ ਨੇ ਤੇ ਫਿਰ ਉਹ ਆਯੁਰਵੈਦਿਕ ਵੱਲ ਜਦੋਂ ਆਉਂਦੇ ਨੇ, ਤੇ ਆਯੁਰਵੈਦਿਕ 'ਚ ਵੀ ਕਈ ਜਗ੍ਹਾ ਤੇ ਉਹਨਾਂ ਨੂੰ ਗਲਤ ਦਵਾਈਆਂ ਕਈ ਜਗ੍ਹਾ ਮਿਲ ਜਾਂਦੀਆਂ ਨੇ। ਉਸ ਕਰਕੇ ਆਯੁਰਵੇਦ ਦਾ ਵੀ ਨਾਮ ਖਰਾਬ ਹੁੰਦਾ ਹੈ। ਐਲੋਪੈਥੀ ਡਾਕਟਰਾਂ ਕੋਲ ਫਿਰ ਵਾਪਸ ਜਾਂਦੇ ਨੇ, ਉਹ ਡਾਕਟਰ ਵੀ ਕਹਿੰਦੇ ਨੇ ਐਲੋਪੈਥੀ ਨਾ, ਆਯੁਰਵੈਦਿਕ ਨਾ ਖਾਓ, ਆਯੁਰਵੇਦ 'ਚ ਪਤਾ ਨਹੀਂ ਕੀ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਐਲੋਪੈਥੀ ਡਾਕਟਰਾਂ ਨੂੰ ਵੀ ਕਿ ਆਯੁਰਵੇਦ 'ਚ ਕੋਈ ਐਸੀ ਮਤਲਬ ਜ਼ਹਿਰ ਨਹੀਂ ਹੈਗਾ, ਬੜੀਆਂ ਅੱਛੀਆਂ ਜੜੀਆਂ ਬੂਟੀਆਂ ਨੇ। ਸਿਰਫ ਪੜ੍ਹਾਈ ਦੀ ਉਹ ਹੈਗੀ ਹੈ ਲੋੜ ਹੈ ਨਾ, ਵੀ ਤੁਸੀਂ ਸਟੱਡੀ ਕਰੋ ਕਿ ਇਹ ਹਰਬ ਕਿਹੜੀ ਦਿੱਤੀ ਹੈ, ਕਿਉਂ ਦਿੱਤੀ ਹੈ, ਔਰ ਉਹਦਾ ਕੀ ਬੈਨੀਫਿਟ ਹੈ। ਤੇ ਵਿਦਿਨ 1 ਮੰਥ 15 ਡੇਜ਼ 2 ਮੰਥਸ ਬੜਾ ਅੱਛਾ ਰਿਜ਼ਲਟ ਆ ਜਾਂਦਾ ਹੈ। ਜਾਗਰੂਕਤਾ ਦੀ ਲੋੜ ਹੈ, ਕਹਿੰਦੀ ਜਾਗਰੂਕਤਾ ਦੀ ਲੋੜ ਹੈ। ਸੋ ਦਰਸ਼ਕਾਂ ਨੂੰ ਵੀ ਇੱਕ ਗੱਲ ਕਹਿ ਦੇਵਾਂ ਮੈਂ ਕਿ ਆਯੁਰਵੇਦਾ ਦੇ ਵਿੱਚ ਹਰ ਮਰਜ਼ ਦੀ ਦਵਾਈ ਬਣਾਈ ਗਈ ਹੈ। ਡਾਕਟਰ ਸਾਹਿਬ ਕੋਲ ਬਹੁਤ ਮਰੀਜ਼ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਮਰੀਜ਼ ਆਉਂਦੇ ਨੇ ਕਿ ਲਿਵਰ ਦੀ ਸਮੱਸਿਆ ਹੋਵੇ, ਭਾਵੇਂ ਕਿਸੇ ਹੋਰ ਅੰਗ ਦੀ ਜਾਂ ਫਿਰ ਕਿਸੇ ਹੋਰ ਆਰਗਨ ਦੀ ਸਮੱਸਿਆ ਹੋਵੇ। ਡਾਕਟਰ ਸਾਹਿਬ ਵੱਲੋਂ ਬੜੇ ਸੂਝ-ਬੂਝ ਦੇ ਤਰੀਕੇ ਨਾਲ ਅਪਣਾ ਕੇ ਦਵਾਈਆਂ ਜਿਹੜੀਆਂ ਬਣਾਈਆਂ ਗਈਆਂ ਨੇ, ਜੜੀ ਬੂਟੀਆਂ ਬਣਾਈਆਂ ਗਈਆਂ ਨੇ। ਡਾਕਟਰ ਸਾਹਿਬ, ਇੱਕ ਸਵਾਲ ਹੋਰ ਜ਼ਿਹਨ ਦੇ ਵਿੱਚ, ਕਿਉਂਕਿ ਮੇਰਾ ਮਨ ਕਰ ਰਿਹਾ ਕਿ ਸ਼ੋਅ ਨੂੰ ਥੋੜਾ ਐਕਸਟੈਂਡ ਹੋਰ ਕਰ ਲਿਆ ਜਾਵੇ, ਕਿਉਂਕਿ ਦਰਸ਼ਕਾਂ ਦਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੀ ਹੈ ਕਿ ਅਸੀਂ ਹੋਰ ਸਾਡੇ ਸਰੀਰ ਦੇ ਵਿੱਚ ਕੀ ਕੁਝ ਚੱਲਦਾ ਹੈ, ਉਸ ਬਾਰੇ ਜਾਣਿਆ ਜਾਵੇ। ਮੈਂ ਦਿਮਾਗ ਦੀ ਗੱਲ ਕਰ ਲੈਣਾ, ਕਿਉਂਕਿ ਅਸੀਂ ਸ਼ੁਰੂਆਤ ਕੀਤੀ ਸੀਗੀ ਸ਼ਰਾਬ ਤੋਂ। ਉਹ ਸ਼ਰਾਬ ਕੀ ਅਸਰ ਪਾਉਂਦੀ ਹੈ ਸਾਡੇ ਦਿਮਾਗ ਦੇ ਉੱਤੇ? ਕਿਉਂਕਿ ਕੋਈ ਬੰਦਾ ਇਨਟੇਕ ਕਰ ਰਿਹਾ, ਸਿਰ ਘੁਮਾਉਣ ਲਈ ਕਰਦਾ ਕਿ ਸਿਰ ਘੁੰਮ ਰਿਹਾ, ਇੰਜੋਏ ਹੋ ਰਿਹਾ, ਬਸ ਠੀਕ ਹੈ, ਦੈਟਸ ਇਟ, ਇੰਨਾ। ਉਸ ਤੋਂ ਬਾਅਦ ਥੋੜਾ ਜਿਹਾ ਹੋਰ ਪੀ ਲੇਗਾ, ਉਹ ਤੁਰਿਆ ਵੀ ਨਹੀਂ ਜਾਂਦਾ ਉਹ ਤੋਂ, ਕਿਉਂਕਿ ਸਿਗਨਲ ਆਉਣੇ ਮੈਨੂੰ ਲੱਗਦਾ ਥੋੜੇ ਜਿਹੇ, ਕਿਉਂਕਿ ਮੈਨੂੰ ਡੀਪ ਨੌਲੇਜ ਨਹੀਂ ਇਸ ਚੀਜ਼ ਦੀ, ਤੁਸੀਂ ਜ਼ਿਆਦਾ ਦੱਸ ਸਕਦੇ ਹੋ ਕਿ ਉਹ ਕੀ ਚੀਜ਼ ਹੁੰਦੀ ਹੈ? ਦੇਖੋ ਜੀ, ਅਲਕੋਹਲ ਦੀ ਗੱਲ ਕਰੀਏ, ਸ਼ਰਾਬ ਦੀ, ਤੇ ਸ਼ਰਾਬ ਸਿਰਫ ਲੀਵਰ ਹੀ ਖਰਾਬ ਨਹੀਂ ਕਰਦੀ, ਕਾਫੀ ਆਰਗਨਸ ਖਰਾਬ ਕਰਦੀ ਹੈ। ਕਾਫੀ ਅੰਗ ਨੇ ਜਿਨ੍ਹਾਂ ਤੇ ਅਸਰ ਪਾਉਂਦੀ ਹੈ। ਕਿਡਨੀਆਂ ਤੇ ਵੀ ਅਸਰ ਪਾਉਂਦੀ ਹੈ, ਹਾਰਟ ਤੇ ਵੀ ਪਾਉਂਦੀ ਹੈ, ਔਰ ਬ੍ਰੇਨ ਤੇ ਵੀ ਪਾਉਂਦੀ ਹੈ, ਅੱਖਾਂ ਤੇ ਵੀ ਪਾਉਂਦੀ ਹੈ। ਕਿਉਂਕਿ ਜਿਹੜੇ
ਆਯੁਰਵੇਦ ਚ ਓਜ ਇੱਕ ਧਾਤੂ ਹੈਗੀ। ਓਜ ਮਤਲਬ ਸਾਡੇ ਸਰੀਰ ਦਾ ਨੂਰ ਜਿਹਨੂੰ ਕਹਿੰਦੇ ਨੇ, ਸਾਰੀ ਧਾਤੂਆਂ ਦਾ ਸਾਰ ਹੈ, ਉਹਨੂੰ ਕਹਿੰਦੇ ਨੇ ਓਜ। ਜਦੋਂ ਅਸੀਂ ਕੁਝ ਅੱਛਾ ਫਲ ਖਾਂਦੇ ਹਾਂ ਜਾਂ ਰੋਟੀ ਖਾਂਦੇ ਹਾਂ, ਸਬਜ਼ੀ ਜਿਹੜੀ ਅੱਛੀ ਬਣੀ ਹੋਏ, ਘਰ ਦੀ ਬਣੀ ਹੋਏ, ਤੇ ਉਹਦੇ ਨਾਲ ਕੀ ਬਣਦਾ, ਸਾਡੇ ਰਸ ਬਣਦਾ। ਰਸ ਤੋਂ ਰਕਤ, ਮਾਸ, ਮੇਦ, ਅਸਥੀ, ਮੱਝਾ, ਸ਼ੁਕਰ, ਇਹ 7 ਧਾਤੂਆਂ ਬਣਦੀਆਂ ਨੇ ਸਾਡੇ ਫੂਡ ਤੋਂ। ਉਹ 7 ਧਾਤੂਆਂ ਦਾ ਜਿਹੜਾ ਸਾਰ ਹੈ ਉਹਨੂੰ ਕਹਿੰਦੇ ਨੇ ਓਜ। ਹੁਣ ਓਜ ਜਿਹੜਾ ਹੈ ਉਹ ਚਿਹਰੇ ਦਾ ਨੂਰ ਕਹਿ ਲਓ ਜਾਂ ਬੋਡੀ 'ਚ ਸਟਰੈਂਥ ਕਹਿ ਲਓ ਜਾਂ ਇਮਿਊਨਿਟੀ ਕਹਿ ਲਓ, ਇਹ ਸਾਡਾ ਸਾਰਾ ਓਜ ਜਿਹੜਾ ਹੈ ਨਾ, ਉਹ 10 ਦੇ 10 ਓਜ ਦੇ ਗੁਣ ਹੁੰਦੇ ਨੇ। ਕਿ ਓਜ ਦੇ ਕੀ ਗੁਣ ਨੇ? 10 ਗੁਣ ਨੇ। ਉਹ 10 ਦੇ 10 ਗੁਣਾਂ ਤੋਂ ਆਪੋਜ਼ਿਟ ਜਿਹੜੇ ਗੁਣ ਨੇ ਉਹ ਸ਼ਰਾਬ ਦੇ ਨੇ। ਅੱਛਾ ਜੀ। ਤੇ 10 ਦੇ 10 ਗੁਣਾਂ ਨੂੰ ਉਹ ਖਤਮ ਕਰਦੀ ਹੈ। ਠੀਕ ਹੈ। ਤੇ ਹੁਣ ਤੁਸੀਂ ਦੇਖ ਲਓ ਕਿ ਮੈਂ ਤੁਹਾਨੂੰ ਕੀ ਸਮਝਾਇਆ ਵੀ ਜਿੰਨੀ ਸਾਡੀ ਅਸੀਂ ਤਾਕਤ ਅਰਜਿਤ ਕੀਤੀ ਉਹਨੂੰ ਖਤਮ ਕਰਨ 'ਚ ਸ਼ਰਾਬ ਦਾ ਪੂਰਾ ਰੋਲ ਹੈ। ਲੋਕੀ ਸਿਰਫ ਸਿਰ ਘੁਮਾਉਣ ਵਾਸਤੇ ਸ਼ਰਾਬ ਪੀ ਲੈਂਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਬੋਡੀ 'ਚ ਟਾਇਰਡਨੈਸ, ਲਥਾਰਜੀ, ਉਹਨੂੰ ਕਿਉਂ ਹੁੰਦੀ ਹੈ? ਕਦੀ ਅਬਜ਼ਰਵ ਤਾਂ ਨਹੀਂ ਕੀਤਾ? ਸਾਰਾ ਚਿਹਰੇ ਦਾ ਨੂਰ ਉਹਨਾਂ ਦਾ ਉੱਡ ਜਾਂਦਾ, ਖੁਸ਼ਕੀ ਹੋ ਜਾਂਦੀ ਸਕਿਨ 'ਚ, ਚਿਹਰੇ ਦਾ ਨੂਰ ਅਗਲੇ ਦਿਨ ਉਹਨਾਂ ਦਾ ਉੱਡਿਆ ਹੁੰਦਾ। ਇਹ ਕਦੀ ਨਹੀਂ ਅਬਜ਼ਰਵ ਕੀਤਾ ਕਿਸੇ ਨੇ, ਹੈ ਨਾ? ਚਿਹਰੇ ਦਾ ਨੂਰ ਉੱਡਿਆ ਹੁੰਦਾ ਔਰ ਬੋਡੀ 'ਚ ਲੀਵਰ ਜਿਹੜਾ ਉਹ ਥੱਕ ਚੁੱਕਾ ਹੁੰਦਾ ਉਹਨੂੰ, ਔਰ ਬ੍ਰੇਨ ਸੈੱਲ ਜਿਹੜੇ ਨੇ ਉਹ ਪਰਮਾਨੈਂਟਲੀ ਡੈਮੇਜ ਹੁੰਦੇ ਨੇ। ਉਹ ਬਣਦੇ ਨਹੀਂ। ਉਹਨਾਂ ਦੀ ਲੈਕ ਆਫ ਮੈਮਰੀ, ਲੈਕ ਆਫ ਕੰਸੈਂਟਰੇਸ਼ਨ, ਲੈਕ ਆਫ ਫੋਕਸ, ਇਹ ਸਾਰਾ ਕੁਝ ਹੋ ਜਾਂਦਾ। ਤੇ ਔਰ ਹੌਲੀ ਹੌਲੀ ਸੈਰੇਬਰਲ ਐਟ੍ਰੋਫੀ, ਮਤਲਬ ਬ੍ਰੇਨ ਜਿਹੜਾ ਉਹ ਸ਼ਰਿੰਕ ਕਰਨਾ ਸ਼ੁਰੂ। ਤੋ ਮੇਰਾ ਖਿਆਲ ਹੈ ਕਿ ਤੁਸੀਂ ਸ਼ਕਲ ਦੇਖ ਕੇ ਦੱਸਦੇ ਹੋਵੋਗੇ ਕਿ ਮੈਂ ਦੱਸ ਦਿੰਦਾ। ਹਾਂਜੀ, ਚਲੋ ਕੋਈ ਗੱਲ ਨਹੀਂ, ਅਸੀਂ ਬਾਅਦ ਚ ਗੱਲ ਕਰਾਂਗੇ। ਮੈਂ ਸ਼ਕਲ ਦੇਖ ਕੇ ਕਾਫੀ ਬਿਮਾਰੀਆਂ ਵੀ ਦੱਸ ਦਿੰਦਾ, ਕਿਉਂਕਿ ਸਾਡੇ ਆਯੁਰਵੇਦ ਚ ਨਾ ਪ੍ਰਕਿਰਤੀ ਦਾ ਇੱਕ ਚੈਪਟਰ ਹੈਗਾ, ਉਹਦੇ ਚ ਇਹ ਹੈ ਕਿ ਤੁਸੀਂ ਸ਼ਕਲ ਦੇਖ ਕੇ ਦੱਸ ਦਿੰਦੇ ਹੋ ਕਿ ਵਾਤ ਪਿੱਤ, ਵਾਤਿਕ ਪ੍ਰਕਿਰਤੀ ਹੈ, ਪਿੱਤ ਪ੍ਰਕਿਰਤੀ ਹੈ, ਕਫਜ ਪ੍ਰਕਿਰਤੀ ਹੈ। ਤੇ ਉਹਨਾਂ ਦੀ ਕੁਦਰਤੀ ਨੇਚਰ ਵੀ ਉਸ ਤੋਂ ਫੇਸ ਤੋਂ ਬੋਡੀ ਟਾਈਪ ਤੋਂ ਪਤਾ ਲੱਗ ਜਾਂਦੀ ਹੈ। ਹੁਣ ਜਦੋਂ ਤੁਹਾਡੀ ਵੀ ਗੱਲ ਕਰਾਂ ਤੁਸੀਂ ਯੂ ਆਰ ਕਫਜ ਪਰਸਨ, ਪਿੱਤ ਕਫਜ ਪਰਸਨ, ਦੇ ਆਰ ਵੈਰੀ ਹੈਪੀ ਪੀਪਲ, ਦੇ ਆਰ ਵੈਰੀ ਹੈਵਿੰਗ ਗੁੱਡ ਸਟੈਮਿਨਾ ਉਹਨਾਂ ਦਾ ਚੰਗਾ ਹੁੰਦਾ, ਹੈ ਨਾ? ਉਹਨਾਂ ਨੂੰ ਥੱਕਦੇ ਛੇਤੀ ਨਹੀਂ ਹੈਗੇ, ਹੈ ਨਾ? ਐਨਰਜੀ ਲੈਵਲ ਪੂਰਾ ਹੁੰਦਾ, ਉਤਸ਼ਾਹ ਵੀ ਪੂਰਾ ਹੁੰਦਾ, ਔਰ ਡਿਸੀਜ਼ਨ ਲੈਣ ਲੱਗਿਆਂ 4 ਵਾਰੀ ਸੋਚਦੇ ਨੇ, ਆਰਾਮ ਨਾਲ ਹੌਲੀ ਹੌਲੀ ਡਿਸਾਈਡ ਕਰਦੇ ਨੇ, ਹੈ ਨਾ? ਤੇ ਇਹ ਨੀਂਦ ਵੀ ਉਹਨਾਂ ਦੀ ਕਾਫੀ ਗਹਿਰੀ ਹੁੰਦੀ ਹੈ ਨੀਂਦ। ਤੇ ਠੀਕ ਹੈ ਮੈਂ ਕਿ ਨਹੀਂ ਕਿਹਾ? ਬਿਲਕੁਲ ਠੀਕ ਹੈ ਜੀ ਤੁਸੀਂ। ਨੀਂਦ ਉਹਨਾਂ ਦੀ ਹਲਕੀ ਨਹੀਂ ਹੁੰਦੀ, ਉਹਨਾਂ ਨੂੰ ਉਠਾਉਣਾ ਜਿਹੜਾ ਔਖਾ, ਉਹਨਾਂ ਨੂੰ ਪੁਸ਼ ਕਰਨਾ ਪੈਂਦਾ, ਕੰਮ ਕਰਨ ਵਾਸਤੇ ਵੀ ਪੁਸ਼ ਕਰਨਾ ਪੈਂਦਾ। ਬਿਲਕੁਲ। ਸੋ ਚਲੋ ਆਪਣੇ ਬਾਰੇ ਅਸੀਂ ਆਫ ਕੈਮਰਾ ਗੱਲ ਕਰ ਲਾਂਗੇ, ਪਰ ਦਰਸ਼ਕਾਂ ਨੂੰ ਜਿਹੜਾ ਅਸੀਂ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ, ਮੈਨੂੰ ਲੱਗਦਾ ਕਿ ਦਰਸ਼ਕ ਵੀ ਸਮਝ ਗਏ ਹੋਣੇ ਕਿ ਅਸਲ ਦੇ ਵਿੱਚ ਲੀਵਰ ਫੰਕਸ਼ਨ ਕੀ ਕਰਦਾ, ਕਿ ਖਰਾਬ ਕਿਸ ਤਰ੍ਹਾਂ ਹੁੰਦਾ ਨਾਲੇ। ਤੇ ਨਾਲ ਹੀ ਇਹ ਵੀ ਦੱਸਦਾ ਕਿ ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਹੇ ਨੇ ਲਗਾਤਾਰ, ਤੁਸੀਂ ਉਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਕਿਤੇ ਨਾ ਕਿਤੇ ਗੜਬੜੀ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਕਿ ਲੀਵਰ ਇੱਕ ਕਹਿ ਦਈਏ ਕਿ ਜਿਵੇਂ ਗੱਡੀ ਦਾ ਇੰਜਨ ਹੁੰਦਾ, ਉਵੇਂ ਹੀ ਬਾਡੀ ਦਾ ਇੰਜਨ ਵੀ ਲੀਵਰ ਹੁੰਦਾ ਹੈ। ਸੋ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੰਬਰਾਂ ਦੇ ਉੱਤੇ ਜਿਹੜੇ ਲਗਾਤਾਰ ਟੀਵੀ ਦੇ ਉੱਤੇ ਫਲੈਸ਼ ਹੋ ਰਹੇ ਨੇ। ਡਾਕਟਰ ਵਿਕਰਮ ਚੌਹਾਨ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਲੈਨਟ ਆਯੁਰਵੇਦ ਨਾਲ ਸੰਪਰਕ ਕਰ ਸਕਦੇ ਹੋ ਤੇ ਸਲਾਹ ਲੈ ਸਕਦੇ ਹੋ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਉਸ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਉਹ ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹੋ। ਮੈਂ ਐਡ ਕਰਨਾ ਚਾਹੁੰਦਾ ਸੀਗਾ, ਸਾਡਾ ਪਲੈਨਟ ਆਯੁਰਵੇਦਾ ਸੰਸਥਾ ਦੇ ਵਿੱਚ ਮੇਰੇ ਕੋਲ ਟੀਮ ਆਫ ਡਾਕਟਰਸ ਹੈਗੀ ਹੈ ਜੀ, ਔਰ ਸਾਡੀ ਵੈਬਸਾਈਟ ਤੇ ਜਾ ਕੇ ਤੁਸੀਂ ਸਾਰੇ ਨੰਬਰਸ ਹੈਗੇ ਨੇ, ਹਨਾ? ਤੇ ਉੱਥੇ ਜਾ ਕੇ ਤੁਸੀਂ ਉਹਨਾਂ ਤੋਂ ਅਪਾਇੰਟਮੈਂਟ ਬੁੱਕ ਕਰਾ ਸਕਦੇ ਹੋ ਜੀ। ਮੇਰੀ ਵੀ ਅਪਾਇੰਟਮੈਂਟਸ ਅਵੇਲੇਬਲ ਹੈ, ਪਰ ਮੇਰੀ ਥੋੜੀ ਲੇਟ ਹੈ ਅਵੇਲੇਬਲ। ਤੇ ਬੈਟਰ ਹੈ ਕਿ ਮੇਰੇ ਕੋਲ ਕੁਆਲੀਫਾਈਡ ਡਾਕਟਰ ਨੇ, ਵੈਰੀ ਵੈਲ ਟ੍ਰੇਨਡ ਨੇ, ਤੇ ਉਹਨਾਂ ਨਾਲ ਤੁਸੀਂ ਅਪਾਇੰਟਮੈਂਟ ਫਿਕਸ ਕਰਾਓ। WhatsApp ਤੇ ਅਸੀਂ ਵੀਡੀਓ ਕਾਲ ਕਰਦੇ ਹਾਂ ਤੇ ਆਨਲਾਈਨ ਹੀ ਉਹ ਸਾਰੀ ਅਪਾਇੰਟਮੈਂਟ ਫਿਕਸ ਹੋ ਜਾਂਦੀ ਹੈ। ਤੇ ਡਾਕਟਰ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਡਾਈਟ ਵੀ ਸਮਝਾ ਦੇਣਗੇ, ਕੀ ਖਾਣਾ, ਕੀ ਪੀਣਾ, ਕੀ ਕਰਨਾ, ਕੀ ਨਹੀਂ ਕਰਨਾ, ਤੇ ਉਸ ਤਰੀਕੇ ਨਾਲ ਤੁਸੀਂ ਆਪਣਾ ਕੰਸਲਟੇਸ਼ਨ ਲੈ ਸਕਦੇ ਹੋ ਵਰਲਡ ਦੇ ਕਿਸੇ ਵੀ ਕੋਨੇ 'ਚੋਂ। ਤੁਸੀਂ ਸਿੱਧਾ ਆਨਲਾਈਨ ਜਾਣਾ, planetayurveda.com ਪਾਣਾ, ਉੱਥੇ ਅਪਾਇੰਟਮੈਂਟ ਫਿਕਸ ਕਰਨੀ ਹੈ। ਆਟੋਮੈਟਿਕ ਜਿੱਦਾਂ ਤੁਸੀਂ ਐਮਬੈਸੀ ਦੀ ਅਪਾਇੰਟਮੈਂਟ ਲੈਂਦੇ ਹੋ ਉੱਦਾਂ ਹੀ ਤੁਹਾਨੂੰ ਅਪਾਇੰਟਮੈਂਟ ਟਾਈਮ ਐਂਡ ਡੇਟ ਆ ਜਾਣੀ ਹੈ। ਉਸ ਹਿਸਾਬ ਨਾਲ ਤੁਸੀਂ ਡਾਕਟਰ ਵੀ ਸਾਈਨ ਹੋ ਜਾਣਾ ਤੁਹਾਨੂੰ, ਤੇ ਉਹਦੇ ਨਾਲ ਤੁਸੀਂ ਵੀਡੀਓ ਕਾਲ ਕਰਕੇ ਤੇ ਦਵਾਈਆਂ ਤੁਹਾਨੂੰ ਵਿਦਿਨ 4 ਡੇਜ਼ ਅਸੀਂ ਤੁਹਾਡੇ ਘਰ ਪਹੁੰਚਾ ਦੇਣੀਆਂ। ਕੀ ਬਾਤ ਹੈ, ਮਤਲਬ ਨੈਟਵਰਕਿੰਗ ਤੁਹਾਡੀ ਬਹੁਤ ਵੱਡੀ ਹੈ। ਪੂਰੇ ਵਰਲਡ 'ਚ ਤੁਸੀਂ ਕਿਤੇ ਵੀ ਹੋ ਗਏ 4-5 ਦਿਨ 'ਚ ਤੁਹਾਡੇ ਘਰ ਮੈਡੀਸਿਨ ਜਿਹੜੀਆਂ ਡਾਕਟਰ ਰਿਕਮੈਂਡ ਕਰਨਗੇ ਉਹ ਤੁਹਾਡੀਆਂ ਪਹੁੰਚ ਜਾਣਗੀਆਂ। ਪੇਮੈਂਟ ਵੀ ਤੁਹਾਡੀ ਅਸੀਂ ਉੱਥੇ ਕਰਾ ਲਾਂਗੇ। ਮੈਨੂਫੈਕਚਰਿੰਗ ਵੀ ਆਪਣੀ ਤੇ ਨਾਲ ਨੈਟਵਰਕਿੰਗ ਵੀ ਆਪਣੀ ਪਹੁੰਚਾਉਣ ਦੀ। ਮੈਨੂਫੈਕਚਰਿੰਗ ਤੋਂ ਪਹਿਲੇ ਵਾਲੇ ਸਟੈਪ ਵੀ ਆਪਣੇ ਹੀ ਹੈ। ਜਿੱਦਾਂ ਜਿਹੜੀਆਂ ਜੜੀਆਂ ਬੂਟੀਆਂ ਉਗ ਰਹੀਆਂ ਨੇ, ਕਿਤੇ ਖੇਤਾਂ 'ਚ ਉਗ ਰਹੀਆਂ ਨੇ, ਕਿਤੇ ਜੰਗਲਾਂ 'ਚ ਉਗ ਰਹੀਆਂ ਨੇ, ਸਾਰੇ ਫਾਰਮਰਸ ਜਿਹੜੇ ਨੇ ਉਹਨਾਂ ਨੂੰ ਵੀ ਟ੍ਰੇਨਿੰਗ ਮੈਂ ਦਿੱਤੀ ਹੈ ਵੀ
ਜੜੀ ਬੂਟੀ 'ਚ ਯੂਰੀਆ ਨਹੀਂ ਪਾਣਾ, ਪੈਸਟੀਸਾਈਡ ਨਹੀਂ ਪਾਣੇ, ਇੱਦਾਂ ਦੀ ਜ਼ਮੀਨ ਹੋਣੀ ਚਾਹੀਦੀ ਹੈ, ਆਹ ਜੜੀ ਬੂਟੀ ਇੱਧਰ ਲਗਾਉਣੀ ਹੈ। ਤੇ ਉਹ ਸਾਰੀਆਂ ਮੈਂ ਉਹਨਾਂ ਨੂੰ ਗਾਈਡਲਾਈਨਸ ਦਿੱਤੀਆਂ ਹੋਈਆਂ ਨੇ। ਫਿਰ ਉਹਨਾਂ ਤੋਂ ਜੜੀ ਬੂਟੀਆਂ ਪ੍ਰੋਕਿਓਰ ਕਰੀਦੀਆਂ ਨੇ, ਫਿਰ ਆਪਣਾ ਲੈਬ 'ਚ ਟੈਸਟ ਹੁੰਦੀਆਂ ਨੇ, ਫਿਰ ਉਸ ਤੋਂ ਬਾਅਦ ਜਿਹੜੇ ਨੇ ਅਸੀਂ ਪ੍ਰੋਡਕਟਸ ਮੈਨੂਫੈਕਚਰਿੰਗ ਹੁੰਦੀ ਹੈ, ਫਿਰ ਐਕਸਪੋਰਟ ਹੁੰਦਾ, ਫਿਰ ਡਿਸਟ੍ਰੀਬਿਊਸ਼ਨ ਹੁੰਦੀ ਹੈ। ਸਾਰਾ A to Z ਪ੍ਰੋਸੈਸ ਅਸੀਂ ਫੋਲੋ ਕਰ ਰਹੇ ਹਾਂ ਜੀ। ਸੋ ਦਰਸ਼ਕਾਂ ਨੂੰ ਤਾਂ ਅਸੀਂ ਦੱਸ ਦਿੱਤਾ ਹੈ ਕਿ ਕਿਸ ਤਰ੍ਹਾਂ ਤੁਸੀਂ ਤਮਾਮ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹੋ ਜਿਹੜੀ ਕਿ ਤੁਹਾਡੇ ਲੀਵਰ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਦਵਾਈਆਂ ਬਹੁਤ ਨੇ, ਖਿਆਲ ਤੁਸੀਂ ਆਪਣਾ ਖੁਦ ਰੱਖਣਾ ਹੈ, ਕਿਉਂਕਿ ਆੜ ਕਬਾੜ ਚੀਜ਼ਾਂ ਅਸੀਂ ਖਾ ਲੈਂਦੇ ਹਾਂ। ਕਈ ਵਾਰ ਅਸੀਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਜਾਂ ਫਿਰ ਰੇਹੜੀਆਂ ਦੇ ਉੱਤੇ ਜਿਹੜੀ ਚੀਜ਼ ਮਿਲਦੀ ਆ ਅਸੀਂ ਬਿਨਾਂ ਸੋਚੇ ਸਮਝੇ ਅੰਦਰ ਸੁੱਟੀ ਜਾਂਦੇ ਹਾਂ ਕਿ ਚਲੋ ਸੁੱਟ ਦਈਏ, ਪਰ ਉਹ ਸਾਰੀਆਂ ਚੀਜ਼ਾਂ ਅਸੀਂ ਧਿਆਨ ਰੱਖਣਾ ਹੈ, ਕਿਉਂਕਿ ਹਰੀ ਸਬਜ਼ੀਆਂ ਫਲ ਫਰੂਟ ਹੀ ਹੈ ਜਿਹੜਾ ਤੁਹਾਨੂੰ ਠੀਕ ਰੱਖ ਸਕਦਾ, ਤੁਹਾਡੇ ਲੀਵਰ ਨੂੰ ਠੀਕ ਰੱਖ ਸਕਦਾ ਹੈ। ਸੋ ਦ ਹੈਲਥ ਲਾਈਨ ਸ਼ੋਅ ਦੇ ਵਿੱਚ ਇੰਨਾ ਹੀ। ਇਹਨਾਂ ਸ਼ਬਦਾਂ ਦੇ ਨਾਲ ਸਾਨੂੰ ਦਿਓ ਇਜਾਜ਼ਤ। ਵੇਖਦੇ ਰਹੋ ਵਿਜ਼ਨ ਪੰਜਾਬ TV, ਹਰ ਕਦਮ ਤੁਹਾਡੇ ਨਾਲ।